श्री वाहे गुरु साहिब जी। खंब वकांदड़े जे लहां सावी तोल, तन जड़ाई अपने लहां सो सज्जन टोल। सज्जन सच्चा पात साहो, सिर सहांदा साहो, जिस पास बैठिया सो ही है, सबना दा वे साहो। जिस पास बैठिया सो ही है, सबना दा वे साहो। सो कहो टल गुर सेविया, अहनिस सहज सुभाए, दर्शन परसे गुरु कै, जन्म मरण दुख जाए। दर्शन परसे गुरु कै, जन्म मरण दुख जाए। सतनाम श्री वाहिगुरु साहिब जी। असंख मूरख अंध घोर, असंख चोर हराम खोर, असंख मूरख अंध घोर, असंख चोर हराम खोर, असंख अमर कर जाहे जोर, असंख गल वड हत्या कमाहे, असंख पापी पाप कर जाहे, असंख कूड़ियार कूड़े फिराहे, असंख मलेच्छ मल भख खाहे, असंख निंदक सिर करहे पार, नानक नीच कह विचार, वारिया न जावा एक वार, जो तुद्ध पावे साई भरी कार, तू सदा सलामत निरंकार, जो तुद पावै साई भरी कार, तू सदा सलामत निरंकार। वाहिगुरु जी का खालसा, वाहिगुरु जी की फतेह। सच्चे पातशाह धन साहिब श्री गुरु ग्रंथ साहिब जी महाराज, सतगुरु जी की कृपा रहमत सदका, दो छुट्टियां तो बाद फिर आपां गुरबाणी कथा संथ्या क्लास विच एकत्र होए हाँ। सतगुरु जी की रहमत सदका 17 पौड़ियां श्री जपजी साहब जी दियां संपूर्ण होईयां ने, ते 18वीं पौड़ी का पाठ आप जी ने सरवण किया है। विश्राम ते पाठां दा उचारण पहला आप जी ने ध्यान करना, फिर आपां अर्थ हन जिहड़े
ਅਰਥਾਂ ਦਾ ਜਿਹੜਾ ਹੈ ਉਹ ਆਪਾਂ ਵਾਚਦੇ ਹਾਂ। ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦੇ ਅਰਥ ਅਗਾਧ ਬੋਧ ਨੇ, ਬਾਣੀ ਵੀ ਅਗਾਧ ਬੋਧ ਹੈ। ਇਹਦਾ ਸ਼ੁੱਧ ਪੜ੍ਹਨ ਲਈ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਦੀ ਹੈ। ਗੁਰਬਾਣੀ ਦੇ ਅਰਥਾਂ ਦੇ ਬੋਧ ਲਈ ਵੀ ਸਤਿਗੁਰਾਂ ਜੀ ਦੇ ਚਰਨਾਂ 'ਚ ਅਰਦਾਸ ਕਰੀਦੀ ਹੈ। ਮਹਾਰਾਜ ਹੀ ਆਪਣੀ ਬਾਣੀ ਦੇ ਸ਼ੁੱਧ ਪੜ੍ਹਨ ਦੀ ਸਤਿਗੁਰੂ ਜੀ ਦਾਤ ਦਿੰਦੇ ਆ ਤਰਸ ਕਰਕੇ, ਅਤੇ ਗੁਰਬਾਣੀ ਦੇ ਅਰਥਾਂ ਦੇ ਬੋਧ ਵਾਸਤੇ ਵੀ ਸਤਿਗੁਰੂ ਜੀ ਹੀ ਮਿਹਰ ਕਰਕੇ ਦਾਤ ਦਿੰਦੇ ਆ। ਸਤਿਗੁਰੂ ਜੀ ਜਿਵੇਂ ਮਹਾਰਾਜ ਜੀ ਨੇ ਬਾਣੀ ਦੇ ਸ਼ੁੱਧ ਪੜ੍ਹਨ ਦਾ ਸਤਿਗੁਰਾਂ ਜੀ ਨੇ ਫਲ ਦੱਸਿਆ ਹੈ, ਅਤੇ ਮਹਾਰਾਜ ਨੇ ਕਿਹਾ ਕਿ ਉਹ ਫਲ ਇੰਨਾ ਕਿ ਉਸਨੂੰ ਦੱਸਿਆ ਨਹੀਂ ਜਾ ਸਕਦਾ। ਅਤੇ ਇਸ ਕਰਕੇ ਜਿਹੜੀ ਸਤਿਗੁਰਾਂ ਜੀ ਦੀ ਪਵਿੱਤਰ ਬਾਣੀ ਹੈ ਉਹਨੂੰ ਸਮਝ ਕੇ ਅਰਥਾਂ ਦਾ ਬੋਧ ਪ੍ਰਾਪਤ ਕਰਕੇ ਸ਼ੁੱਧ ਪੜ੍ਹਨ ਦਾ ਬਹੁਤ ਵੱਡਾ ਲਾਭ ਹੈ। ਅਸੰਖ ਮੂਰਖ, ਪਹਿਲਾ ਵਿਸ਼ਰਾਮ ਇੱਥੇ ਲੱਗਣਾ, ਅੰਧ ਘੋਰ, ਅਸੰਖ ਚੋਰ, ਫਿਰ ਵਿਸ਼ਰਾਮ, ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ, ਗਲਵੱਢ ਇਕੱਠਾ ਨਹੀਂ ਕਰਨਾ। ਹਾਂਜੀ, ਗਲਵੱਢ ਕਹਿ ਦਿੰਦੇ ਆ ਤਾਂ ਉਹ ਉਚਾਰਨ ਗਲਤ ਹੋ ਜਾਂਦਾ। ਅਸੰਖ ਗਲ ਵੱਢ, ਜਿਹੜਾ ਗਲ ਪੂਰਾ ਵੀ ਅਧਿਕ ਲਾ ਕੇ ਨਹੀਂ, ਗਲ ਜਿੱਦਾਂ ਆਪਣਾ ਗਲਾ ਵਾ, ਹਾਂਜੀ ਇਹਦਾ ਅਰਥ ਵਾ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ, ਕੁੜਿਆਰ ਨਹੀਂ ਕਹਿਣਾ, ਔਂਕੜ ਨਾਲ ਹੀ ਉਚਾਰਨ ਕਈਆਂ ਦੇ ਮੁੱਖ 'ਤੇ ਚੜਿਆ ਹੁੰਦਾ, ਅਤੇ ਅਸੰਖ ਕੁੜਿਆਰ ਕੂੜੇ ਫਿਰਾਹੇ, ਇੱਦਾਂ ਜਿਹੜਾ ਹੈ ਉਹ ਫਿਰ ਆਪਾਂ ਮਾਤਰਾ ਕੱਟ ਦਿੰਦੇ ਹਾਂ। ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ, ਛੱਛਾ ਉਚਾਰਨ ਕਰਨਾ ਕਈਆਂ ਵਾਰੀ ਜ਼ਬਾਨ 'ਤੇ ਨਹੀਂ ਜਿੱਦਾਂ ਚੜ੍ਹਦਾ ਹੁੰਦਾ, ਅਤੇ ਇਸ ਦੇ ਸ਼ਬਦ ਨੂੰ ਪਕਾਉਣ ਲਈ ਛੱਛੇ ਦੇ ਬੋਲਣ ਦੀ ਪ੍ਰੈਕਟਿਸ ਜਿਹੜੀ ਆ ਉਹ ਕਰਨੀ ਚਾਹੀਦੀ ਆ। ਅਸੰਖ ਮਲੇਛ ਮਲ ਭੱਖ ਖਾਹੇ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਤਰ੍ਹਾਂ ਵਿਸ਼ਰਾਮ ਅਤੇ ਪਾਠਾਂ ਦੇ ਉਚਾਰਨ ਜਿਹੜੇ ਆ ਉਹਨਾਂ ਵੱਲ ਆਪ ਜੀ ਨੇ ਗੌਰ ਕਰਨੀ, ਅਤੇ ਹੁਣ ਆਪਾਂ ਅਰਥ ਜਿਹੜੇ ਹਨ ਉਹ ਆਰੰਭ ਕਰਦੇ ਹਾਂ। ਸਿੱਧਾਂ ਨੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਪ੍ਰਸ਼ਨ ਕੀਤਾ, ਮਹਾਰਾਜ ਜਿੱਥੇ ਆਪ ਜੀ ਨੇ ਸਾਂਤਕੀ ਸ੍ਰਿਸ਼ਟੀ ਦਾ ਵਰਣਨ ਕੀਤਾ ਹੈ ਕਿ ਉਹ ਗਿਣੇ ਨਹੀਂ ਜਾ ਸਕਦੇ, ਅਸੰਖੀ ਹਨ, ਅਣਗਿਣਤੀ ਹਨ, ਜਿਹੜੇ ਤਪ ਤਪਾਉਂਦੇ ਆ, ਜਪ ਜਪਦੇ ਆ, ਅਤੇ ਫਿਰ ਮਹਾਰਾਜ ਇਹ ਜਿਹੜੇ ਆ ਉਹਨਾਂ ਦੀ ਗਿਣਤੀ ਨਹੀਂ ਆਉਂਦੀ। ਆਪਨੇ ਦੱਸਿਆ ਹੈ ਇਹ ਸਾਰੀ ਸ਼ਾਂਤਕੀ ਸ੍ਰਿਸ਼ਟੀ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਵਰਣਨ ਕੀਤੀ ਹੈ ਕਿ ਵਾਹਿਗੁਰੂ ਜੀ ਨਾਲ ਪ੍ਰੇਮ ਕਰਨ ਵਾਲੇ ਵੀ ਅਣਗਿਣਤੀ ਹੈ, ਫਿਰ ਪੂਜਾ ਵੀ ਕਰਨ ਵਾਲੇ ਅਣਗਿਣਤੀ ਹੈ, ਅਤੇ ਤਪੱਸਿਆ ਦੇ ਤਪਾਉਣ ਵਾਲੇ ਵੀ ਅਣਗਿਣਤੀ ਹਨ, ਅਤੇ ਅਣਗਿਣਤੀ ਹਨ ਜਿਹੜੇ ਗ੍ਰੰਥਾਂ ਦਾ ਪਾਠ ਆਪਣੇ ਮੁੱਖ ਤੋਂ ਕਰਦੇ ਆ, ਵੇਦਾਂ ਨੂੰ ਪੜ੍ਹ ਕਰਕੇ, ਅਤੇ ਇਹੋ ਜਿਹੇ ਵੀ ਅਣਗਿਣਤੀ ਆ ਜਿਹੜੇ ਮਨ 'ਚ ਉਦਾਸ ਬਿਰਤੀ ਧਾਰਨ ਕਰਕੇ ਰੱਖਦੇ ਆ, ਸੰਸਾਰ ਵੱਲੋਂ ਉਪਰਾਮ ਹੋ ਜਾਂਦੇ ਆ। ਇਹ ਅਸੰਖੀ ਅਣਗਿਣਤੀ ਹਨ ਉਹ ਭਗਤ ਜਿਹੜੇ ਵਾਹਿਗੁਰੂ ਜੀ ਦੇ ਗੁਣਾਂ ਨੂੰ, ਉਪਕਾਰਾਂ ਨੂੰ ਚੇਤੇ ਕਰਦੇ ਆ, ਅਤੇ ਗਿਆਨ ਦੀ ਵਿਚਾਰ ਕਰਦੇ ਆ, ਗੁਣਾਂ ਨੂੰ ਧਾਰਨ ਕਰਦੇ ਆ ਅਤੇ ਗਿਆਨ ਦੀ ਵਿਚਾਰ ਕਰਦੇ ਆ, ਗਿਆਨ ਧਾਰਨ ਕਰਦੇ ਆ ਅਤੇ ਵਿਚਾਰ ਨੂੰ ਆਪਣੇ ਅੰਦਰ ਵਸਾਉਂਦੇ ਆ। ਫਿਰ ਅਸੰਖ ਅਣਗਿਣਤੀ ਹਨ ਜਿਹੜੀਆਂ ਸਤੀਆਂ ਹਨ, ਸਤ ਰੱਖਣ ਵਾਲੀਆਂ, ਅਤੇ ਦਾਤੇ ਹੋ ਕੇ ਦਾਨ ਕਰਨ ਵਾਲੇ ਵੀ ਮਹਾਰਾਜ ਕਹਿੰਦੇ ਅਣਗਿਣਤੀ ਆ, ਗਿਣੇ ਨਹੀਂ ਜਾ ਸਕਦੇ। ਅਤੇ ਫਿਰ ਸੂਰਮੇ ਆ ਜਿਹੜੇ ਮੂੰਹ ਦੇ ਉੱਤੇ ਵਾਰ ਸਹਾਰਦੇ ਮੈਦਾਨੇ ਜੰਗ ਦੇ ਅੰਦਰ, ਉਹ ਵੀ ਅਣਗਿਣਤੀ ਹੈ। ਅਤੇ ਅਣਗਿਣਤੀ ਹਨ ਜਿਹੜੇ ਇੱਕ ਤੇਲ ਧਾਰਾ ਦੀ ਤਰ੍ਹਾਂ ਚੁੱਪ ਧਾਰ ਕੇ, ਮੌਨ ਧਾਰ ਕੇ ਰਹਿੰਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵਾਹਿਗੁਰੂ ਦੀ ਕੁਦਰਤ ਵੈ, ਕਿਹੜੇ ਤਰੀਕੇ ਨਾਲ ਉਹਦੀ ਵਿਚਾਰ ਕਰਕੇ ਦੱਸੀਏ, ਅਸੀਂ ਤਾਂ ਵਾਹਿਗੁਰੂ ਤੋਂ ਬਲਹਾਰ ਕੁਰਬਾਨ ਜਾਂਦੇ ਹਾਂ,
ਉੱਤੇ ਇਹ ਬੇਨਤੀ ਕਰਦੇ, ਮਹਾਰਾਜ ਤੇਰੀ ਰਜ਼ਾ ਵਿੱਚ ਸਾਨੂੰ ਚੱਲਣ ਦੀ ਦਾਤ ਬਖਸ਼ੋ। ਜੋ ਵੀ ਆਪ ਜੀ ਨੂੰ ਪਾਉਂਦੀ ਹੈ ਕਾਰ, ਉਹੋ ਹੀ ਭਲੀ ਹੈ। ਤੁਸੀਂ ਸਦਾ ਰਹਿਣ ਵਾਲੇ ਅਟੱਲ ਹੋ। ਇਹ ਸੱਚੇ ਪਾਤਸ਼ਾਹ ਨੇ ਸਾਂਦਕੀ ਸ੍ਰਿਸ਼ਟੀ ਜਿਹੜੀ ਸੀ ਵਰਣਨ ਕੀਤੀ ਅਤੇ ਸਿੱਧਾਂ ਨੇ ਆਖਿਆ, ਮਹਾਰਾਜ ਕਿਰਪਾ ਕਰੋ, ਹੁਣ ਜਿਹੜੀ ਹੈ ਇਹ ਤਾਮਸੀ ਸ੍ਰਿਸ਼ਟੀ ਜਿਹੜੀ ਹੈ ਨਾ, ਉਹ ਵਰਣਨ ਕਰੋ। ਤਮੋ ਗੁਣ ਜਿਹੜਾ ਹੁੰਦਾ, ਕ੍ਰੋਧ ਜਿਹੜਾ ਹੈ, ਇਹਦਾ ਮਾੜਾ ਜਿਹਾ ਤੁਹਾਨੂੰ ਜਿਹੜੀ ਇਹਦੀ ਇਹਦੇ ਲੱਛਣ ਜਿਹੜੇ ਹੁੰਦੇ ਆ ਉਹ ਦੱਸਣ ਲੱਗਾ। ਜਿਹੜਾ ਤਮੋ ਗੁਣੀ ਹੁੰਦਾ ਉਹਨੂੰ ਕ੍ਰੋਧ ਬਹੁਤ ਆਉਂਦਾ ਅਤੇ ਉਹਦਾ ਸੁਭਾਅ ਹੁੰਦਾ ਬਹੁਤ ਜ਼ਿਆਦਾ ਗਾੜੇ ਕੱਪੜੇ ਪਾਉਣੇ, ਸੂਹੇ ਰੰਗ ਦੇ, ਚਮਕੀਲੇ ਭੜਕੀਲੇ, ਅਤੇ ਜਿਹਦੇ 'ਚ ਉਹ ਆਪਣੇ ਮਨ ਨੂੰ ਵੀ ਅਸ਼ਾਂਤ ਕਰਦੇ ਆ ਅਤੇ ਦੂਸਰੇ ਨੂੰ ਵੀ ਅਸ਼ਾਂਤ ਕਰਦੇ ਆ। ਫਿਰ ਸਰੀਰ ਦੀ ਸਫਾਈ ਨਹੀਂ ਕਰਨੀ, ਇਹ ਵੀ ਤਮੋ ਗੁਣ ਦਾ ਪ੍ਰਭਾਵ ਹੋਣ ਕਰਕੇ ਗੰਦਗੀ ਸਹਿਤ ਰਹਿਣਾ, ਅਤੇ ਕੱਪੜੇ ਵੀ ਸਵੱਛ ਨਾ ਪਾਉਣੇ, ਅਤੇ ਖਾਣਾ ਵੀ ਜਿਹੜਾ ਉਹ ਘੋਰ ਖਾਣਾ ਖਾਣਾ, ਜਿਵੇਂ ਨਾ ਚੀਜ਼ਾਂ ਖਾਣ ਵਾਲੀਆਂ ਜਿਨ੍ਹਾਂ ਨਾਲ ਸਿਹਤ ਦੀ ਬਰਬਾਦੀ ਹੋ ਜਾਏ, ਜਿਵੇਂ ਤੰਬਾਕੂ ਆਦਿਕ ਵੈ, ਸ਼ਰਾਬ ਆਦਿਕ ਵੈ, ਹੋਰ ਚੀਜ਼ਾਂ ਨੇ, ਜਾਂ ਫਿਰ ਉਹ ਖਾਣੇ ਖਾਣੇ ਜਿਨ੍ਹਾਂ ਦੇ ਖਾਣ ਕਰਕੇ ਮਨ ਨੂੰ ਵੀ ਜਿਹੜਾ ਹੈ ਉਹ ਟਿਕਾ ਨਾ ਰਹੇ। ਕਿਉਂਕਿ ਸਿਆਣਿਆਂ ਦਾ ਕਥਨ ਹੈ ਨਾ, ਜੈਸਾ ਅੰਨ ਤੈਸਾ ਮਨ, ਅਤੇ ਖਾਣੇ ਵੀ ਉਹੋ ਜਿਹੇ ਖਾਣੇ। ਜਿਵੇਂ ਜਿਹੜਾ ਤਮੋ ਗੁਣੀ ਜ਼ਿਆਦਾ ਪ੍ਰਭਾਵ ਜੀਵ ਹੁੰਦਾ ਨਾ, ਪ੍ਰਭਾਵਿਤ ਹੁੰਦਾ ਜੀਵ ਤਮੋ ਗੁਣ ਤੋਂ, ਉਹਨੂੰ ਬਹੁਤ ਤੇਜ਼ ਜ਼ਿਆਦਾ ਮਿਰਚ ਖਾਣੀ ਪਸੰਦ ਹੁੰਦੀ ਹੈ, ਤਲੇ ਭੋਜਨ ਜ਼ਿਆਦਾ ਖਾਣੇ ਪਸੰਦ ਹੁੰਦੇ ਆ ਉਹਨੂੰ, ਅਤੇ ਉਹ ਇਹੋ ਜਿਹੇ ਜਿਹੜੀਆਂ ਚੀਜ਼ਾਂ ਜਿਹੜੀ ਨਾ ਖਾਣ ਯੋਗ ਉਹਨਾਂ ਨੂੰ ਉਹ ਖਾਣਾ ਪਸੰਦ ਕਰਦਾ, ਅਤੇ ਕੌੜਾ ਬੋਲਣਾ, ਗੁੱਸੇ 'ਚ ਬੋਲਣਾ, ਅਤੇ ਇਹ ਤਮੋ ਗੁਣ ਦੇ ਪ੍ਰਭਾਵ ਕਰਕੇ ਹੁੰਦਾ, ਅਤੇ ਕੱਪੜੇ ਵੀ ਮੈਲੇ ਕੁਚਾਲੇ ਅਤੇ ਗਾੜੇ ਰੰਗ ਦੇ ਪਾਉਣੇ। ਇਹ ਖਾਣ ਦਾ, ਪਹਿਰਨ ਦਾ ਅਤੇ ਸੁਭਾਅ ਦਾ ਇਹ ਜਿਹੜਾ ਹੈ ਇਹ ਤਮੋ ਗੁਣ ਦੇ ਪ੍ਰਭਾਵ ਕਰਕੇ ਹੁੰਦਾ, ਅਤੇ ਤਮੋ ਗੁਣੀ ਜਿਹੜੀ ਸ੍ਰਿਸ਼ਟੀ ਆ ਉਹ ਵੀ ਮਹਾਰਾਜ ਸਾਹਿਬ ਜੀ ਨੇ ਇੱਥੇ ਫਿਰ ਕਥਨ ਕੀਤਾ ਵੀ ਅਣਗਿਣਤੀ ਆ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਮਹਾਰਾਜ ਜੀ ਫਰਮਾਉਂਦੇ ਆ, ਅਸੰਖ ਮੂਰਖ ਅੰਧ ਘੋਰ, ਅਣਗਿਣਤ ਹੀ ਐਸੇ ਲੋਕ ਹਨ ਜਿਹੜੇ ਬਾਣੀ ਕਰਕੇ ਭਾਵ ਬੋਲਣ ਵਿੱਚ ਮੂਰਖ ਹਨ, ਘੋਰ ਭਿਆਨਕ ਕਠੋਰ ਫਿੱਕਾ ਬੋਲਦੇ ਹਨ, ਜਿਹੜੇ ਮਨ ਕਰਕੇ ਅੰਧੇ ਅਗਿਆਨੀ ਹਨ, ਅਤੇ ਘੋਰ ਜਿਹੜੇ ਸਰੀਰ ਕਰਕੇ ਭਿਆਨਕ ਮਾਰ ਕੁੱਟ ਖੋਣ ਖਿੰਜਣ ਦੇ ਕਰਮ ਕਰਦੇ ਹਨ। ਅਣਗਿਣਤੀ ਆ ਕਿੰਨੀਆਂ ਜੇਲ੍ਹਾਂ ਭਰੀਆਂ, ਅਮੈਰੀਕਾ ਦੀਆਂ ਵੀ ਅਤੇ ਕੈਨੇਡਾ ਦੀਆਂ ਵੀ, ਇਹੋ ਜਿਹੇ ਲੋਕਾਂ ਨਾਲ, ਇੱਕ ਚੋਰੀਆਂ ਕਰਨੀਆਂ ਅਤੇ ਫਿਰ ਖੋਣਾ ਖਿੰਜਣਾ, ਹਾਂਜੀ ਕਿਸੇ ਕੋਲੋਂ ਖੋਹ ਕੇ ਖਾਣਾ, ਜਿਹੜੇ ਜਿਹੜੇ ਹੁੰਦੇ ਆ ਨਾ ਅੰਧ ਮੂਰਖ ਮਰਕ, ਜਿਸ ਨੂੰ ਅਕਲ ਤਾਂ ਦਿੱਤੀ ਹੋਵੇ ਅਤੇ ਜਿਹੜੀ ਪਰ ਭਾਵ ਕਿਸੇ ਦੀ ਦਿੱਤੀ ਹੋਈ ਅਕਲ ਵੀ ਨਾ ਆਵੇ, ਉਹਨੂੰ ਮੂਰਖੰਧ ਕਹਿੰਦੇ ਆ। ਭਾਵ ਜਿੱਦਾਂ ਹੁਣ ਦਿਮਾਗ ਤਾਂ ਹੈ ਹੀ ਨਾ ਸਾਰਿਆਂ ਕੋਲ, ਪਰ ਕਿਸੇ ਦੀ ਦਿੱਤਿਆਂ ਵੀ ਅਕਲ ਜਿਹੜੀ ਨਾ ਆਵੇ ਉਹਨੂੰ ਮੂਰਖ ਅੰਧ ਕਹਿੰਦੇ ਆ, ਅਤੇ ਮੂਰਖ ਅੰਧ ਜਿਹੜਾ ਘੋਰ, ਜਿਸ ਨੂੰ ਅਕਲ ਦੇਈਏ ਅਤੇ ਲਵੇ ਨਾ ਸਗੋਂ ਤਰਕ ਕਰੇ, ਉਹਨੂੰ ਅੱਗੇ ਘੋਰ ਲੱਗ ਜਾਂਦਾ। ਜਿਹੜਾ ਇੱਕ ਤਾਂ ਅੰਧ ਜਿਹੜਾ ਹੁੰਦਾ ਨਾ, ਕਿਸੇ ਦੀ ਦਿੱਤੀ ਹੋਈ ਅਕਲ ਆਵੇ ਨਾ, ਅਤੇ ਇੱਕ ਜਿਹੜਾ ਮੂਰਖ ਅੰਧ ਘੋਰ ਆ ਨਾ, ਉਹਨੂੰ ਅਕਲ ਦੇਈਏ ਅਤੇ ਲਵੇ ਨਾ ਸਗੋਂ ਅੱਗੋਂ ਤਰਕ ਕਰੇ। ਕਿ ਜੇ ਕੋਈ ਕਹੀਏ ਵੀ ਭਾਈ ਬਾਣੀ ਪੜਿਓ ਤੁਹਾਡਾ ਭਲਾ ਹੋ ਜਾਏਗਾ, ਉਹ ਕਹਿੰਦੇ ਬਾਬਾ ਜੀ ਤੁਹਾਡੀ ਪੂਛ ਪੜ ਕੇ ਤਰ ਜਾਂਗੇ। ਅਤੇ ਵੇਖੋ ਉਹਨਾਂ ਨੇ ਕਹਿਣ ਵਾਲੇ ਨੂੰ ਤਾਂ ਪਸ਼ੂ ਬਣਾ ਤਾ ਨਾ, ਵੀ ਮਹਾਰਾਜ ਅਸੀਂ ਜਿਹੜਾ ਤੁਹਾਡੀ ਪੂਛ ਫੜ ਕੇ ਤਰ ਜਾਂਗੇ। ਕਹਿੰਦੇ ਜਿੱਥੇ ਤੁਸੀਂ ਖੂਹ 'ਚ ਡਿੱਗੋਗੇ ਅਸੀਂ ਉਸੇ ਹੀ ਚਾਲੇ ਪਏ ਰਹਾਂਗੇ। ਹਾਂਜੀ, ਜਿਹੜਾ ਤਰਕ ਕਰਨ ਵਾਲਾ ਮਨਮੁੱਖ ਹੈ ਉਹ ਮੂਰਖ ਅੰਧ ਘੋਰ ਹੁੰਦਾ, ਜਿਹੜਾ ਕੀਤੇ ਹੋਏ ਉਪਦੇਸ਼ ਦੇ ਉੱਤੇ ਤਰਕ ਕਰਦਾ, ਕਿਉਂਕਿ ਉਹਨਾਂ ਨੂੰ ਤਰਕਾਂ ਹੀ ਕਰਨੀਆਂ ਆਉਂਦੀਆਂ ਹੁੰਦੀਆਂ, ਅਤੇ ਇਹੋ ਜਿਹੀਆਂ ਦੀਆਂ ਗਿਣਤੀਆਂ ਕਿੰਨੀਆਂ ਨੇ, ਅਤੇ ਲੋਕ ਉਹਨਾਂ ਦੇ ਪਿੱਛੇ ਲੱਗਦੇ ਬੜੀ ਛੇਤੀ ਨਾਲ, ਕਿ ਵੇਖਿਆ ਕਿੰਨੀ ਦਲੀਲ ਨਾਲ ਗੱਲ ਕੀਤੀ ਹੈ,
ਤੇ ਸਮਾਂ ਅੱਜ ਕੱਲ੍ਹ ਇੱਦਾਂ ਦਾ, ਬੋਧ ਤਾਂ ਆਪਣੀ ਜ਼ਿੰਦਗੀ 'ਚ ਜਪਜੀ ਸਾਹਿਬ ਦੀ ਬਾਣੀ ਦਾ ਨਹੀਂ ਧਾਰਨ ਕੀਤਾ, ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਾਣੀ ਦੀ ਬਾਬਤ ਦਲੀਲਾਂ ਸੁਣ ਕੇ ਉਹਨਾਂ ਤੋਂ, ਜਿਹੜੀਆਂ ਕਿ ਗੁਰੂ ਸਾਹਿਬ ਦੇ ਅੰਸ਼ੇ ਨੂੰ ਠੇਸ ਪਹੁੰਚਾਉਂਦੀਆਂ ਨੇ, ਅਤੇ ਉਹਨਾਂ ਦੀ ਬਾਬਤ ਪੰਕਤੀਆਂ ਗੁਰਬਾਣੀ ਦੀਆਂ ਪੜ੍ਹ ਲੈਂਦੇ ਆ। ਸ਼ਾਤਰ ਦਿਮਾਗ ਹੁੰਦੇ ਨਾ, ਧਿਆਨ ਦੇਣਾ। ਇਹ ਥੋੜ੍ਹਾ ਜਿਹਾ ਟੌਪਿਕ ਦੱਸਣ ਲੱਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਪ੍ਰਕਰਨ ਦੇ ਮੁਤਾਬਕ ਵਾ। ਜੇ ਪ੍ਰਕਰਨ ਤੋਂ ਉਲਟ ਜਾ ਕੇ ਤੁਸੀਂ ਬਾਣੀ ਦਾ ਅਰਥ ਕਰੋਗੇ ਤਾਂ ਫਿਰ ਅਰਥ ਦਾ ਅਨਰਥ ਹੋ ਜਾਏਗਾ। ਸਤਿਗੁਰੂ ਜੀ ਨੇ ਕਿੱਥੇ ਕਿਹਦੇ ਪਰਥਾਏ ਬਾਣੀ ਉਚਾਰਨ ਕੀਤੀ ਹੈ, ਕਿਉਂ ਉਚਾਰਨ ਕੀਤੀ ਹੈ, ਸਿੱਖਾਂ ਦੀ ਭਾਵਨਾ ਕੀ ਸੀ, ਇਹ ਸਾਰੇ ਵਿਸਥਾਰ ਨੇ। ਇਸੇ ਕਰਕੇ ਇਤਿਹਾਸ ਨੂੰ ਇਹ ਜਿਹੜਾ ਹੈ ਉਹ ਰੱਦ ਕਰਦੇ ਆ ਕਿ ਇਤਿਹਾਸ ਜਿਹੜਾ ਉਹ ਝੂਠਾ ਹੈਗਾ, ਇਤਿਹਾਸ ਨਹੀਂ ਠੀਕ ਹੈਗਾ, ਇਹਨੂੰ ਪਰਾਂ ਕਰੋ, ਕਿਉਂਕਿ ਉਹ ਥਾਨਕਾਵਾਂ ਨੇ, ਉਹ ਸਿੱਧ ਕਰਦੀਆਂ ਨਾ ਗੁਰਬਾਣੀ ਦੇ ਸ਼ਬਦਾਂ ਨੂੰ। ਉਹਨਾਂ ਨੂੰ ਇਸ ਕਰਕੇ ਰੱਦ ਕਰਦੇ ਆ ਕਿ ਜਿਹੜੀ ਸਾਨੂੰ ਆਸਾਨੀ ਦੇ ਨਾਲ ਆਪਣੇ ਮਤਲਬ ਨਾਲ ਗੁਰਬਾਣੀ ਦੇ ਅਰਥ ਕੱਢ ਲਈਏ ਫਿਰ। ਅਤੇ ਜਿਹੜੇ ਅੰਧ ਘੋਰ ਹੁੰਦੇ ਆ ਨਾ ਬਿਲਕੁਲ, ਜਿਨ੍ਹਾਂ ਨੂੰ ਕੋਈ ਉਪਦੇਸ਼ ਜਿਹੜਾ ਉਹ ਦਈਏ ਵੀ, ਕੋਈ ਅਕਲ ਦਈਏ ਵੀ, ਅਤੇ ਅੱਗੋਂ ਸਗੋਂ ਤਰਕਾਂ ਕਰਦੇ ਆ, ਬੁਰਾ ਜਿਹੜਾ ਹੈ ਉਹ ਭਾਵ ਪ੍ਰਗਟ ਕਰਦੇ ਆ, ਸਤਿਗੁਰੂ ਜੀ ਕਹਿੰਦੇ ਭਾਈ ਇਹੋ ਜਿਹੜੇ ਮੂਰਖ ਹਨ ਨਾ ਉਹ ਵੀ ਅਣਗਿਣਤੀ ਹੈ, ਅਸੰਖ ਜਿਹਦੀ ਗਿਣਤੀ ਨਾ ਕੀਤੀ ਜਾ ਸਕੇ। ਸੰਖ ਦਾ ਅਰਥ ਹੈ ਗਿਣਤੀ ਦੇ ਵਿੱਚ ਗਿਣ ਲੈਣਾ, ਅਤੇ ਅਸੰਖ ਹੈ ਜਿਹੜਾ ਗਿਣਿਆ ਨਾ ਜਾ ਸਕੇ। ਮੂਰਖਾਂ ਦੀਆਂ ਵੀ ਬੇਅੰਤ ਜਿਹੜੇ ਆ ਉਹ ਜ਼ਿਕਰ ਆਉਂਦੇ ਆ, ਅਤੇ ਜਿਵੇਂ ਇੱਕ ਮੂਰਖ ਪੁਰਸ਼ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਜਾ ਪੁੱਤਰਾ ਫਲਾਣੇ ਦੇ ਘਰ ਤੋਂ, ਅਫਸੋਸ ਕਰਿਆ। ਉਹ ਆਪਣਾ ਸੰਬੰਧੀ ਹੈ, ਚੱਲ ਉਹ ਗੁਜ਼ਰ ਗਿਆ, ਜਦੋਂ ਉਹ ਉਹਨੇ ਆਪਣੇ ਪਿਤਾ ਨੇ ਕਿਹਾ ਅਤੇ ਉਹ ਚਲੇ ਗਿਆ, ਅਤੇ ਉਹ ਚੁੱਪ ਕੀਤਾ। ਮੁੜ ਆਇਆ, ਪਿਓ ਨੇ ਪੁੱਛਿਆ ਵੀ ਪੁੱਤਰਾ ਤੂੰ ਉਹ ਗੱਲਬਾਤ ਕੀਤੀ ਸੀ? ਤਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਚੁੱਪ ਕਰਕੇ ਮੁੜ ਆਇਆ। ਫਿਰ ਦੂਜਾ ਪੁੱਤਰ ਜਿਹੜਾ ਸੀ ਉਹ ਸਿਆਣਾ ਜਾਣ ਕੇ ਉਹਨੂੰ ਭੇਜਿਆ, ਉਸਨੇ ਪਿਤਾ ਨੂੰ ਪੁੱਛਿਆ ਕਿ ਮੈਂ ਕੀ ਕਹਾਂ? ਉਸਨੇ ਕਿਹਾ ਵੀ ਲੋਕ ਕਹਿੰਦੇ ਹੋਣਗੇ, ਉਹ ਤੂੰ ਕਹਿ ਦੇਈਂ ਜੋ ਉੱਥੇ ਮਤਲਬ ਵੀ ਅਫਸੋਸ ਦੇ ਬੋਲ ਲੋਕ ਬੋਲਦੇ ਹੋਣਗੇ। ਜਦੋਂ ਪਰਚਾਉਣੀ ਕਰਨ ਵਾਸਤੇ ਗਿਆ ਤਾਂ ਰਸਤੇ ਵਿੱਚ ਦੁਸ਼ਮਣ ਲੋਕ ਖੜ੍ਹੇ ਸੀ, ਉਹ ਜਿਹੜਾ ਚੜ੍ਹਾਈ ਕਰ ਗਿਆ ਉਹਦੇ ਦੁਸ਼ਮਣ ਸੀ, ਉਹ ਆਪੋ ਵਿੱਚ ਜੀ ਕਹਿ ਰਹੇ ਸਨ ਕਿ ਚੰਗਾ ਹੋ ਗਿਆ ਮਰ ਗਿਆ, ਟੈਂਟਾ ਮੁੱਕਿਆ। ਇਸਨੇ ਸੁਣ ਕੇ ਚੇਤੇ ਕਰ ਲਿਆ ਇਹੋ ਗੱਲ, ਜਦੋਂ ਜਾ ਕੇ ਪਰਚਾਉਣੀ ਵਾਸਤੇ ਬੈਠਾ ਕਹਿਣ ਲੱਗਾ ਚੰਗਾ ਹੋ ਗਿਆ ਮਰ ਗਿਆ, ਟੈਂਟਾ ਮੁੱਕ ਗਿਆ, ਮਗਰੋਂ ਲੈ ਗਿਆ, ਤੰਗ ਕਰਦਾ ਹੁੰਦਾ ਸੀ। ਜਦੋਂ ਉਸਨੇ ਇਸ ਤਰ੍ਹਾਂ ਕਿਹਾ ਤਾਂ ਉਹਨਾਂ ਨੇ ਲੋਕਾਂ ਨੇ ਫੜ ਕੇ ਕੁੱਟਿਆ ਉਹਨੂੰ, ਕਿਉਂਕਿ ਉਹ ਮੂਰਖ ਨੂੰ ਇਹ ਵੀ ਨਹੀਂ ਸਿੱਧਿਆ ਵੀ ਮੈਂ ਕਹਿਣਾ ਕੀ ਆ। ਹਾਂਜੀ, ਅਤੇ ਜਦੋਂ ਫੜ ਕੇ ਕੁੱਟਿਆ ਤਾਂ ਉਹਨੂੰ ਕਹਿੰਦੇ ਤੂੰ ਅਫਸੋਸ ਕਰਨ ਆਇਆ ਕਿ ਸਾਡਾ ਚਿੱਤ ਦਿਖਾਉਣ ਆਇਆ, ਅਤੇ ਅਫਸੋਸ ਦੀ ਥਾਂ 'ਤੇ ਖੁਸ਼ੀ ਮਨਾ ਰਿਹਾ ਤੂੰ? ਕੁੱਟ ਖਾ ਕੇ ਉਹ ਘਰ ਨੂੰ ਮੁੜ ਆਇਆ ਅਤੇ ਸਾਰੀ ਗੱਲ ਪਿਓ ਨੂੰ ਦੱਸੀ। ਆ ਕੇ ਸੁਣ ਕੇ ਉਸਦਾ ਪਿਤਾ ਆਪ ਗਿਆ ਅਤੇ ਜਾ ਕੇ ਕਹਿਣ ਲੱਗਾ, ਕਹਿੰਦਾ ਮੇਰੇ ਪੁੱਤਰ ਨੂੰ ਕੋਈ ਅਕਲ ਨਹੀਂ ਸੀ, ਉਹ ਮੂਰਖ ਸਨ, ਪਹਿਲਾਂ ਤਾਂ ਆ ਕੇ ਚੁੱਪ ਕੀਤਾ ਹੀ ਮੁੜ ਗਿਆ, ਜਿਹੜਾ ਪਹਿਲਾਂ ਆਇਆ ਭੇਜਿਆ ਮੈਂ ਅਫਸੋਸ ਕਰਨ, ਫਿਰ ਦੂਜੇ ਨੂੰ ਭੇਜਿਆ ਤਾਂ ਮੂਰਖ ਪੁਣੇ 'ਚ ਬੋਲ ਗਿਆ। ਕਹਿੰਦਾ ਹੁਣ ਅੱਗੇ ਨੂੰ ਜੇ ਕੋਈ ਤੁਹਾਡਾ ਮਰਿਆ ਨਾ ਅਤੇ ਫਿਰ ਮੈਂ ਆਇਆ ਕਰੂੰਗਾ ਆਪ ਤੁਹਾਡੇ ਅਫਸੋਸ 'ਤੇ। ਉਹ ਕਹਿੰਦੇ ਅੱਗੇ ਇੱਕ ਸਾਡਾ ਮਰਿਆ ਤੂੰ ਹੋਰ ਮਾਰਨ ਨੂੰ ਫਿਰਦਾ? ਅਤੇ ਇਸ ਪ੍ਰਕਾਰ ਉਹ ਉਹਨੂੰ ਸਮਝਦੇ ਆ ਵੀ ਉਹ ਆਪਣੇ ਆਪ ਨੂੰ ਸਿਆਣਾ ਸਮਝਦਾ, ਅਤੇ ਆਪਣੇ ਪੁੱਤਰ ਨਾਲੋਂ ਵੀ ਮੂਰਖਤਾਈ ਵਾਲੀ ਗੱਲ ਕਰ ਰਿਹਾ ਹੈ। ਇਸ ਪ੍ਰਕਾਰ ਇਹ ਤੀਜੇ ਥਾਂ 'ਤੇ ਆ ਕਰਕੇ ਇਹ ਜਿਹੜਾ ਪਹਿਲਾਂ ਆਇਆ ਸੀ ਜਿਹੜਾ ਬੋਲਿਆ ਹੀ ਨਹੀਂ ਉਹ ਤਾਂ ਮੂਰਖ ਸੀ, ਅਤੇ ਜਿਹੜਾ ਉਲਟ ਬੋਲ ਗਿਆ ਉਹ ਮੂਰਖ ਅੰਧ ਸੀ, ਅਤੇ ਤੀਜਾ ਜਿਹੜਾ ਉਹ ਮੂਰਖ ਅੰਧ ਘੋਰ। ਬਾਬ ਕਹਿਣ ਤੋਂ ਇਹ ਸਮਝ ਲੈਣਾ ਹੁਣ, ਪਹਿਲਾਂ ਮੂਰਖ, ਫਿਰ ਮੂਰਖ ਅੰਧ, ਫਿਰ ਮੂਰਖ ਅੰਧ ਘੋਰ। ਹਾਂਜੀ, ਇਹ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਐਸੇ ਵੀ ਭਾਈ ਅਣਗਿਣਤੀ ਹੈ। ਮੂਰਖ ਦੀ ਨਿਸ਼ਾਨੀ ਕੀ ਹੁੰਦੀ ਹੈ? ਇਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਖਾਂ ਨੇ ਪੁੱਛਿਆ, ਅਤੇ ਮਹਾਰਾਜ ਨੇ ਦੱਸੇ ਬਾਣੀ ਦੇ ਅੰਦਰ ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਕਰਨ। ਸਿੱਖਾਂ ਵੱਲੋਂ ਪ੍ਰਸ਼ਨ ਹੈ, ਮਹਾਰਾਜ ਮੂਰਖ ਦੇ ਕੀ ਲੱਛਣ ਹੁੰਦੇ ਆ ਅਤੇ ਮੂਰਖ ਦਾ ਕਰਤੱਬ ਕਿਹੋ ਜਿਹਾ ਹੁੰਦਾ ਹੈ? ਮਹਾਰਾਜ ਨੇ ਫਿਰ ਉੱਤਰ ਦਿੱਤਾ, ਮੂਰਖ ਉਹ ਜੇ ਮੁਗਧ ਹੈ ਅਹੰਕਾਰੇ ਮਰਨਾ। ਮਹਾਰਾਜ ਕਹਿੰਦੇ ਭਾਈ ਮੂਰਖ ਉਹ ਜਿਹੜਾ ਬੇਸਮਝਵਾ ਅਤੇ ਹੰਕਾਰ 'ਚ ਹੀ ਮਰਦਾ ਰਹਿੰਦਾ ਹਰ ਵੇਲੇ ਕਿ ਮੇਰੇ ਬਰਾਬਰ ਨਹੀਂ ਕੋਈ, ਆਪਣੇ ਬਰਾਬਰ ਨਹੀਂ ਕਿਸੇ ਨੂੰ ਸਮਝਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਉਹ
मूर्ख वह। फिर महाराज साहब जी ने मूर्ख दी होर भी निशानी दसी है। महाराज ने कहा मूर्खा सिर मूर्ख है जे मन्ने ना ही नाओ। जिहड़ा नाम नू नहीं ना मनदा सच्चे पातशाह कहिंदे भाई वह मूर्खा दे सिर श्रोमणी मूर्ख है। ये महाराज साहब जी ने बाणी च शब्द कहे है। इस करके महाराज ने कहा इहो जे भी अणगिणती है जिहड़े नाम नू नहीं मनदे ते बहुत ज्यादा अन्ने है ते घोर अंध भाव जिहड़े अगों तर्कां करदे आ। उपदेश लैणा तां की है, सिक्ख्या धारन करनी तां की है, अकल ही है नहीं, अपना माती है नहीं है। ते उह महाराज सच्चे पातशाह जी कहिंदे भाई उहनूं मूर्ख कहिंदे आ। मूर्ख दे लक्षण भी महाराज करके दसे आ। ते सच्चे पातशाह महाराज ने कहा जिहड़ा नाम दी शक्ति नूं नहीं मनदा उह मूर्ख वै। ते इहो जे बहुत अन्ने घोर भयानक जिहड़े मूर्ख हन उह अणगिणती हन, उहनां दी गिणती नहीं कीती जा सकदी। असंख चोर हराम खोर। फिर महाराज कहिंदे अणगिणत ही लोक जिहड़े आ उह चोरी करन वाले हन, अनेकां प्रकार दीआं चोरियां करदे हन। चोरियां करन वालिआं नूं वी चार हिस्सिआं च वंडिआ जांदा है, क्योंकि एक तां धन दे चोर हुंदे आ जो किसे दा धन चुकदे आ। ते महाराज ने कहा ना कई कोट पर दरब को हिरहे, कई करोड़ां ही इहो जिहे जिहड़ा पराए दा धन चुराउंदे रहिंदे आ। कई तीर्थ यात्रा करन जांदे आ ते उत्थे धन चुक लैंदे किसे दा, चोरी करदे आ। इउं जिहड़ा है देश प्रदेश धन चुराए आण मोहे पाया, देशां प्रदेशां च फिरदे आ धन दी चोरी करदे आ। ते हुण चोरी जिहड़ी धन वी चुराउण दे उह कई तरीके आ। कोई अपणे व्यापार करदे किसे दा हक मार के चोरी कर लैंदे आ, किसे तरीके नाल कोई सरकार दे जिहड़ा है उह टैक्स विच चोरी करके ते चोरी कर लैंदे आ। कहिंदे लै सरकार नूं की आ आपां इत्थे चोरी कर ही सकदे आ। बड़े तरीके सारे लोग दसदे आ। ते बाहरलिआं देशां च ते बड़े तरीके आ, कईआं को इनसोर्स दीआं ठगियां मारदे आ ते कई प्रकार दीआं ठगियां मारदे आ। ते सोचदे आ सुखी होवांगे धन नाल, उह सगों जिन्ना ठगी मार के लिआउंदे उन्ना सगों ज़्यादा दुखी हो के निकलदा, क्योंकि धन आउंदा भी पीड़ा दिंदा है, रखण लग्यां भी पीड़ा दिंदा है ते जाण लग्यां भी पीड़ा दिंदा है। क्योंकि जदों इहनूं इकट्ठा कीता जां इह वल छल चोरियां नाल पापां वाजों होया होवै ना ही मोया साथ ना जाई, ते फिर चोरियां वल छल फरेब पाप कर्म ते इन्नी ज़्यादा फिर जिहड़ी आ मशक्कत करदा है ते इह आउण लग्यां किन्ना दुख दिंदा धन। ते फिर जदों आ जांदा रखण लग्यां किन्नी इहदी चिंता हुंदी आ। महाराज साहब ने कहा ना जिस ग्रह थोरी तिसै ग्रह चिंता, जिस ग्रह बहुती सो फिरै परमंता। जिहड़ी जिहड़ी आ जिहदे घर दे अंदर हैगी आ माया, उहदे जिस ग्रह थोड़ी सो फिरै परमंता, जिस ग्रह बहुती तिसै ग्रह चिंता। इस तरह वा जिस ग्रह थोड़ी सो फिरै परमंता, वह भरमदा फिरदा भटकदा फिरदा मैनूं लब्भे। ते जिस ग्रह बहुती तिसै ग्रह चिंता, उहदे घर विच चिंता जिहड़ी आ उहदे मन विच लगी रहिंदी आ। ते इस तरह उहनूं इह रखण लग्यां वी धन जिहड़ा ना कष्ट दिंदा है। ते जदों नाश हुंदा है ते जे करके घरों गए नूं किसे नूं पता लग जाए बाहर भी तिसे चोरी हो गई आ ते हवक्के नाल ही प्राण निकल जांदे आ। इस तरह ਇਹ ਮਹਾਰਾਜ ਸਾਹਿਬ ਜੀ ਨੇ ਕਿੰਨਾ ਇਹਦੇ ਬਾਰੇ ਉਪਦੇਸ਼ ਦਿੱਤਾ। ਬਹੁ ਪ੍ਰਪੰਚ ਕਰ ਪਰ ਧਨ ਲਿਆਵੈ, ਸੁਤਦਾਰ ਹੈ ਪਹਿਆਨ ਲਟਾਵੈ, ਮਨ ਮੇਰੇ ਭੁੱਲੇ ਕਪਟਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿਲੀ ਜੈ। ਸਤਿਗੁਰੂ ਜੀ ਕਹਿੰਦੇ ਲੈ ਫਾਹੇ ਰਾਤੀ ਤੁਰੇ ਪ੍ਰਭ ਜਾਣੈ ਪ੍ਰਾਣੀ। ਇਹ ਪ੍ਰਾਣਾਧਾਰੀ ਜੀਵ ਤੂੰ ਰਾਤ ਨੂੰ ਫਾਹੇ ਲੈ ਲੈ ਕੇ ਠੱਗੀਆਂ ਮਾਰਨ ਵਾਸਤੇ ਉੱਠ ਉੱਠ ਕੇ ਦੌੜਦਾ ਹੈ, ਤੱਕਹਿ ਨਾਰ ਪੁਰਾਈਆਂ ਲੁੱਕ ਅੰਦਰ ਠਾਣੀ। ਇਸ ਤਰ੍ਹਾਂ ਤੇਰਾ ਹਾਲ ਵੈ ਤੇ ਤੇਰੇ ਕੌਣ ਛੁਪਾਵੇਗਾ ਗੁਨਾਹ। ਨਿਤ ਪ੍ਰਤ ਹਿਰਹੇ ਪਰ ਦਰਬ ਛਿਦਰ ਕਤ ਢਾਕੀ ਹੈ, ਕਿੱਥੇ ਢੱਕੇ ਜਾਣਗੇ, ਢੱਕੇ ਨਹੀਂ ਜਾਣੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹੋ ਜਿਹੀ ਹਾਲਤ ਹੈ। ਇਹ ਤਾਂ ਧਨ ਦੇ ਚੋਰ ਦੱਸੇ ਹਨ, ਇਹ ਵੀ ਅਣਗਿਣਤੀ ਹੈ ਤੇ ਕਈ ਪ੍ਰਕਾਰ ਦੀਆਂ ਧਨ ਦੇ ਰੂਪ 'ਚ ਠੱਗੀਆਂ ਜਿਹੜੀਆਂ ਜੀਵ ਮਾਰਦੇ ਆ ਤੇ ਮਨ ਠਹਿਰਦਾ ਨਹੀਂ ਧਰਮ ਦੇ ਉੱਤੇ ਤੇ ਆਪਣੇ ਦਸਾਂ ਨਹਾਂ ਦੀ ਕਿਰਤ ਉੱਤੇ ਮਨ ਠਹਿਰਦਾ ਨਹੀਂ ਤੇ ਵਲ ਛਲ ਕਰਕੇ ਫਰੇਬ ਕਰਕੇ ਕਈ ਹੁੰਦੇ ਆ ਸੋਚਦੇ ਆ ਵੀ ਜਿੱਦਾਂ
ਕਿਸੇ ਦਾ ਪ੍ਰਤੱਖ ਧਨ ਚੁਰਾਉਣਾ ਉਹਨੂੰ ਹੀ ਧਨ ਦੀ ਚੋਰੀ ਕਹਿੰਦੇ, ਉਹ ਵੀ ਧਨ ਦੀ ਚੋਰੀ ਆ। ਪਰ ਜਿਹੜੇ ਆ ਨਾਨਾ ਪ੍ਰਕਾਰ ਦੇ ਤਰੀਕੇ ਚਲਾਕ ਆਦਮੀ ਸ਼ਾਤਰ ਦਿਮਾਗ ਅਪਣਾ ਲੈਂਦੇ ਆ, ਅਤੇ ਕੋਈ ਸਰਕਾਰ ਦੇ ਬੈਂਕਾਂ ਨੂੰ ਚੂਨਾ ਲਾਉਂਦਾ ਹੈ, ਕੋਈ ਕਿਸੇ ਵੱਡੇ ਆਦਮੀ ਨੂੰ ਚੂਨਾ ਲਾਉਂਦਾ ਹੈ, ਅਤੇ ਕੋਈ ਜਿਹੜੇ ਆ ਆਪਣੇ ਫੈਕਟਰੀਆਂ ਦੇ ਮਾਲਕ, ਕੰਪਨੀਆਂ ਦੇ ਮਾਲਕ ਆਪਣੇ ਵਰਕਰਾਂ ਨੂੰ ਲੁੱਟੀ ਜਾਂਦੇ, ਉਹਨਾਂ ਦਾ ਖੂਨ ਚੂਸਦੇ ਆ, ਕੋਈ ਵਰਕਰ ਹੀ ਆਪਣੇ ਮਾਲਕਾਂ ਨੂੰ ਥੁੱਕ ਲਾਈ ਜਾਂਦੇ, ਇਹ ਸਭ ਧਨ ਦੀ ਚੋਰੀ ਆ। ਤੇ ਮਹਾਰਾਜ ਕਹਿੰਦੇ ਭਾਈ ਅਣਗਿਣਤੀ ਆ ਇਹੋ ਜਿਹੇ ਵੀ ਪਾਪੀ ਲੋਕ। ਤੇ ਫਿਰ ਦੂਸਰੇ ਨੰਬਰ ਦਿੰਦੇ ਮਨ ਦੇ ਚੋਰ, ਜਿਹੜੇ ਐਬ ਗੁਨਾਹ ਕਰਕੇ ਮਨ ਦੇ ਅੰਦਰ ਲੁਕਾ ਕੇ ਰੱਖਦੇ ਹਨ। ਜੇ ਪੁੱਛੋ ਤਾਂ ਕਹਿੰਦੇ ਹਨ, ਮੈਂ ਤਾਂ ਚੜ੍ਹਦੀ ਕਲਾ ਤਿਆਰ ਪਰ ਤਿਆਰ ਹਾਂ, ਰਹਿਤ ਵਿੱਚ ਪਰਪਾਕ ਹਾਂ, ਕੋਈ ਗਲਤੀ ਜਾਂ ਕੁਰਹਿਤ ਨਹੀਂ ਕੀਤੀ। ਇਉਂ ਝੂਠ ਬੋਲਣਾ ਉੱਪਰੋਂ ਸੱਚੇ ਬਣਨਾ, ਤੇ ਇਹ ਜਿਹੜਾ ਹੈ ਇਹ ਮਨ ਦੇ ਚੋਰ ਹੈ। ਭਾਵ ਜਿਹੜਾ ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਲੱਗਣਾ ਹੁੰਦਾ ਨਾ, ਉੱਥੇ ਸਰੀਰ ਕਰਕੇ ਬਾਣੀ ਕਰਕੇ ਦੋਸ਼ਾਂ ਤੋਂ ਬਚਿਆ ਹੋਵੇ ਤੇ ਫਿਰ ਸੇਵਾ 'ਚ ਲੱਗ ਸਕਦਾ। ਤੇ ਮਨ ਕਰਕੇ ਮਹਾਰਾਜ ਸਾਹਿਬ ਤੋਂ ਅਰਦਾਸ ਕਰੀਦੀ ਹੈ ਕਿ ਤਿਆਰ ਪਰ ਤਿਆਰ ਰਹਿਣ ਦੀ ਮਹਾਰਾਜ ਦਾਤ ਬਖਸ਼ੋ। ਤੇ ਜਿਹੜਾ ਬਾਣੀ ਕਰਕੇ ਸਰੀਰ ਕਰਕੇ ਵੀ ਗਲਤੀ ਕਰਦਾ ਹੋਵੇ ਤੇ ਉੱਤੋਂ ਛੁਪਾ ਲਵੇ ਤੇ ਫਿਰ ਕਹੇ ਕਿ ਮੈਂ ਠੀਕ ਹਾਂ, ਮੈਂ ਤਿਆਰ ਪਰ ਤਿਆਰ ਹਾਂ, ਤੇ ਉਹ ਮਨ ਦਾ ਚੋਰ ਹੈ। ਮਨ ਦੇ ਅੰਦਰੋਂ ਗੁਰਮੁਖ ਜਿਹੜੇ ਆ ਉਹ ਫਿਰ ਲੁਕਾ ਨਹੀਂ ਰੱਖਦੇ, ਉਹ ਆਪਣਾ ਆਪ ਪ੍ਰਗਟ ਕਰਕੇ ਦੱਸ ਦਿੰਦੇ ਆ ਕਿ ਭਈ ਮੇਰੇ ਮੈਂ ਠੀਕ ਨਹੀਂ, ਮੇਰੇ ਮਨ ਦੇ ਭਾਵ ਨਹੀਂ ਠੀਕ। ਅਤੇ ਠੀਕ ਕਰਨ ਲਈ ਮਹਾਰਾਜ ਦੇ ਅੱਗੇ ਅਰਦਾਸਾਂ ਕਰਦੇ, ਨਾਮ ਜਪਦੇ ਰਹਿੰਦੇ ਆ, ਫਿਰ ਠੀਕ ਹੋ ਜਾਂਦੇ ਆ। ਅਤੇ ਜਿਹੜਾ ਲੁਕਾ ਕੇ ਰੱਖਦਾ ਉਹ ਨਹੀਂ ਠੀਕ ਹੁੰਦਾ, ਜਿਹੜਾ ਛੁਪਾ ਕੇ ਰੱਖਦਾ ਨਾ ਉੱਤੋਂ ਬਣਦਾ ਹੋਰ ਅਤੇ ਅੰਦਰੋਂ ਕੁਝ ਹੋਰ, ਉਹ ਨਹੀਂ ਠੀਕ ਹੁੰਦਾ, ਉਹਨੂੰ ਪੱਕਾ ਰੋਗ ਚਿੰਬੜਿਆ ਹੀ ਰਹਿੰਦਾ, ਇਹ ਮਨ ਦਾ ਚੋਰ ਵੈ। ਜੇ ਕਬੀਰ ਜੀ ਨੇ ਕਿਹਾ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਪਏ ਨਿਦਾਨ ਸਭ ਜਪ ਪੁੱਛੇ ਧਰਮ ਰਾਏ। ਜਿਹੜੇ ਗੁਨਾਹ ਕੀਤੇ ਹੈ ਉਹ ਲੁਕਾ ਕੇ ਰੱਖਣਾ ਜਿਹੜਾ ਉਹ ਚੋਰੀ ਕਰਨੀ ਹੈ, ਪਰ ਜਦੋਂ ਧਰਮ ਰਾਜੇ ਨੇ ਹਿਸਾਬ ਤਾਂ ਪੁੱਛਿਆ, ਅੰਤ ਵੇਲੇ ਨੂੰ ਸਾਰੇ ਪ੍ਰਗਟ ਹੋ ਜਾਣੇ ਆ। ਇਸ ਪ੍ਰਕਾਰ ਇਹ ਮਨ ਦੇ ਚੋਰ ਹੁੰਦੇ ਆ। ਅਤੇ ਫਿਰ ਤੀਜੇ ਹੁੰਦੇ ਭਜਨ ਸਿਮਰਨ ਵੱਲੋਂ ਚੋਰੀ ਕਰਨੀ, ਜਿਹੜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ ਉਹ ਵੀ ਚੋਰ ਹਨ। ਮਹਾਰਾਜ ਨੇ ਬਾਣੀ 'ਚ ਕਿਹਾ, ਨਾਮ ਦੁਰਾਏ ਚੱਲੈ ਸੇ ਚੋਰ। ਜਿਹੜੇ ਪੰਜ ਬਾਣੀਆਂ ਨਹੀਂ ਪੜ੍ਹਦੇ, ਵਾਹਿਗੁਰੂ ਮੰਤਰ ਨਹੀਂ ਜਪਦੇ, ਮੂਲ ਮੰਤਰ ਨਹੀਂ ਜਪਦੇ, ਕਹਿੰਦੇ ਵਿਹਲੜਾਂ ਦਾ ਕੰਮ ਹੈ, ਮਹਾਰਾਜ ਕਹਿੰਦੇ ਚੋਰ ਆ ਪੱਕੇ। ਕਿਉਂਕਿ ਤੇ ਤਸਕਰ ਜੇ ਨਾਮ ਨਾ ਲੇਵਾ ਹੈ, ਤੇ ਤਸਕਰ ਜੋ ਨਾਮ ਨਾ ਲੇਵਾ ਹੈ ਵਸ ਹੈ ਕੋਟ ਪੰਚਾਸਾ। ਮਹਾਰਾਜ ਕਹਿੰਦੇ ਤਸਕਰ ਚੋਰ ਵੈ ਜਿਹੜੇ ਨਾਮ ਨਹੀਂ ਜਪਦੇ। ਇਸ ਕਰਕੇ ਨਾਮ ਵੱਲੋਂ ਜਿਨ੍ਹਾਂ ਦਾ ਮਨ ਹਟਿਆ ਰਹਿੰਦਾ ਹੈ ਉਹ ਵੀ ਮਹਾਰਾਜ ਕਹਿੰਦੇ ਭਾਈ ਚੋਰ ਵੈ। ਅਤੇ ਫਿਰ ਚੌਥੇ ਨੰਬਰ 'ਤੇ ਕਵਿਤਾ ਦੇ ਚੋਰ ਮੰਨੇ ਜਾਂਦੇ ਆ। ਜਿਵੇਂ ਕਿਸੇ ਦੀ ਉਹ ਕੋਈ ਜਿਹੜੀ ਆ ਕਵਿਤਾ ਚੁਰਾ ਕੇ ਅਤੇ ਆਪਣੀਆਂ ਕਵਿਤਾ ਦੇ ਬੰਦ ਵਿੱਚ ਪਾ ਲੈਂਦੇ ਆ, ਉਹ ਜਿਹੜੇ ਆ ਇਸ ਪ੍ਰਕਾਰ ਆਪਣੀ ਕਵਿਤਾ ਦਾ ਨਾਂ ਦੇ ਦਿੰਦੇ ਉਹਨਾਂ ਨੂੰ, ਅਤੇ ਭਰਮਾ ਲੈਂਦੇ ਲੋਕਾਂ ਨੂੰ ਵੀ ਮੈਂ ਉਚਾਰਨ ਕੀਤੀ ਹੈ। ਇਸ ਤਰ੍ਹਾਂ ਕਈ ਪਾਪੀ ਜਿਹੜੇ ਲੋਕ ਹੈ ਨਾ, ਠੱਗੀ ਮਾਰਨ ਵਾਸਤੇ ਆਪਣੀ ਕੱਚੀ ਕਵਿਤਾ ਲਿਖ ਕੇ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਵੀ ਲਿਖ ਲੈਂਦੇ ਆ ਸੰਗਤਾਂ 'ਚ ਭੁਲੇਖਾ ਪਾਉਣ ਲਈ, ਇਉਂ ਭਰਮਾਉਂਦੇ ਆ। ਕਈਆਂ ਨੇ ਉਹ ਪੰਕਤੀਆਂ ਬਣਾਈਆਂ ਨਾ, ਆਪ ਦੀਆ ਤੋਂ ਦੂਧ ਬਰਾਬਰ, ਮੰਗ ਲਿਆ ਸੋ ਪਾਣੀ, ਖੋਹ ਲਿਆ ਸੋ ਰਕਤ ਬਰਾਬਰ, ਕਹੋ ਨਾਨਕ ਨਿਰਬਾਣੀ। ਇਹ ਮਹਾਰਾਜ ਦੀ ਬਾਣੀ ਥੋੜ੍ਹਾ, ਆਪੇ ਬਣਾ ਲੈਂਦੇ ਆ ਕਈ ਇਉਂ ਆਪਣੀ ਮਰਜ਼ੀ ਨਾਲ ਹੀ, ਇਸ ਤਰ੍ਹਾਂ ਚੋਰੀ ਕਰਦੇ ਆ। ਅਤੇ ਜਿਵੇਂ ਉਹ ਮਿਹਰਬਾਨ ਨੇ ਮਹਾਰਾਜ ਦਾ ਨਾਂ ਲਿਖ ਕੇ ਅਤੇ ਕਵਿਤਾ ਬਣਾਉਣੀ ਸ਼ੁਰੂ ਕਰ ਦਿੱਤੀ ਸੀ, ਅਤੇ ਸਿੱਖਾਂ ਨੇ ਫਿਰ ਕਿਹਾ, ਮਹਾਰਾਜ ਇਹ ਕਿਸ ਤਰ੍ਹਾਂ ਫਿਰ ਆਪਾਂ ਪਛਾਣਾਂਗੇ? ਮਹਾਰਾਜ ਕਹਿੰਦੇ ਭਾਈ ਬਾਣੀ ਤਾਂ ਕੱਚੀ ਸਤਿਗੁਰੂ ਬਾਜੋਂ, ਹੋਰ ਕੱਚੀ ਬਾਣੀ ਸਤਿਗੁਰੂ ਜੀ ਤੋਂ ਬਿਨਾਂ ਬਾਕੀ ਸਭ ਕੱਚੀ ਹੈ ਬਾਣੀ। ਅਤੇ ਫਿਰ ਮਹਾਰਾਜ ਨੇ ਇਹ ਵੀ ਕਹਿਤਾ, ਕਹਿਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ, ਵੀ ਜਿਹੜੇ ਕਹਿਣ ਵਾਲੇ ਉਹ ਵੀ ਕੱਚੇ ਹੀ ਆ, ਸੁਣਨ ਵਾਲੇ ਵੀ ਕੱਚੇ ਹੀ ਆ, ਇਉਂ ਵਖਿਆਨ ਕਰਕੇ ਦੱਸਣ ਵਾਲੇ ਵੀ ਕੱਚੇ ਹੀ ਆ। ਇਉਂ ਜਿਹੜੇ ਚੁਰਾਉਂਦੇ ਆ ਨਾ, ਭਾਵ ਕਿਸੇ ਦੀਆਂ ਪੰਕਤੀਆਂ ਚੁਰਾ ਕੇ ਅਤੇ ਆਪਣਾ ਨਾਮ ਵਿੱਚ ਜਿਹੜਾ ਹੈ ਉਹ ਲਾਉਂਦੇ ਆ, ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਵੀ ਉਹ ਵੀ ਚੋਰ ਵੈ। ਅਤੇ ਇਉਂ ਜਿਹੜਾ ਹੈ ਉਹ ਜ਼ਿਕਰ ਆਉਂਦਾ, ਕਹਿੰਦੇ ਕਾਵਿ ਚੁਰਾਏ ਭਾਰ ਜਾ, ਜਿਹੜੇ ਕਿਸੇ ਦੀ ਕਵਿਤਾ ਚੁਰਾਉਂਦਾ ਹੈ ਉਹ ਇਸਤਰੀ ਕਵੀ ਮੰਨਿਆ ਹੈ।
ਉਹਨੂੰ ਇਸਤਰੀ ਕਵੀ ਕਹਿੰਦੇ ਆ, ਕਵੀਆਂ ਦੇ ਜਿਹੜਾ ਹੈ ਉਹ ਖੇਤਰ 'ਚ ਉਹਨੂੰ ਇਸਤਰੀ ਕਵੀ ਕਿਹਾ ਜਾਂਦਾ, ਜਿਹੜਾ ਕਿਸੇ ਦੀ ਕਵਿਤਾ ਚੁਰਾਵੇ, ਅਰਥ ਚੁਰਾਵੇ ਪੂਤ, ਜਿਹੜਾ ਕਿਸੇ ਦੂਸਰੇ ਕਵੀ ਦਾ ਅਰਥ ਚੁਰਾ ਕੇ ਆਪਣੀ ਕਵਿਤਾ ਵਿੱਚ ਰੱਖੇ ਉਹਨੂੰ ਪੁੱਤਰ ਕਵੀ ਕਿਹਾ ਜਾਂਦਾ ਹੈ। ਦ੍ਰਿਸ਼ਟਾਂਤ ਚੁਰਾਏ ਮਿੱਤਰ ਬਰ, ਜਿਹੜਾ ਕਿਸੇ ਦਾ ਦ੍ਰਿਸ਼ਟਾਂਤ ਚੁਰਾ ਕੇ ਆਪਣੀ ਕਵਿਤਾ ਵਿੱਚ ਰੱਖੇ ਉਹ ਮਿੱਤਰ ਕਵੀ ਹੈ। ਸੁਤੇ ਰਚੇ ਅਵਧੂਤ, ਜਿਹੜਾ ਸੁਤੇ ਸੁਤੰਤਰ ਰਚੇ ਉਹ ਸਿੱਧ ਸੁੱਧ ਕਵੀ ਹੁੰਦਾ ਹੈ। ਇਉਂ ਕਵਿਤਾ ਦੇ ਤਿੰਨ ਤਰ੍ਹਾਂ ਦੇ ਚੋਰ ਹਨ। ਮਹਾਰਾਜ ਸਾਹਿਬ ਜੀ ਕਹਿੰਦੇ ਹਨ, ਐਸੇ ਅਣਗਿਣਤ ਹੀ ਚੋਰੀਆਂ ਕਰਨ ਵਾਲੇ ਹਨ, ਜਿਹੜੇ ਪਤਾ ਨਹੀਂ ਕੋਈ ਹੁਣ ਕਿਸ ਤਰ੍ਹਾਂ ਦੀ ਚੋਰੀ ਕਰਦਾ। ਕਈ ਵਾਰੀ ਕੀ ਹੁੰਦਾ ਆ, ਮੈਂ ਆਪਣੇ ਨਾਲ ਬੀਤੀ ਦੱਸਣ ਲੱਗਾ। ਇਹ 2 ਸਾਲ ਪੁਰਾਣੀ ਗੱਲ ਹੈ, ਇਤਿਹਾਸ ਦਾ ਵਾਕਿਆ ਆਉਂਦਾ ਪੰਥ ਪ੍ਰਕਾਸ਼ ਦੇ ਅੰਦਰ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਅਤੇ 12 ਮਿਸਲਾਂ ਦੇ ਜਰਨੈਲ ਬੈਠਿਆ ਕਰਦੇ ਸੀ, ਅਤੇ ਕਸੂਰ ਦੇ ਹਾਕਮ ਨੇ ਬ੍ਰਾਹਮਣ ਦੀ ਇਸਤਰੀ ਲੈ ਗਿਆ ਸੀ ਚੱਕ ਕੇ, ਅਤੇ ਉਹ ਫਿਰ ਖਾਲਸੇ ਦੇ ਅੱਗੇ ਫਰਿਆਦ ਕੀਤੀ ਸੀ, ਅਤੇ ਸਰਦਾਰ ਹਰੀ ਸਿੰਘ ਭੰਗੀ ਮਿਸਲ ਦੇ ਜਰਨੈਲ ਨੇ ਉੱਠ ਕੇ ਪਹਿਲਾਂ ਉਹਨੂੰ ਮਤਲਬ ਵੀ ਆਖ ਦਿੱਤਾ ਸੀ ਵੀ ਮੈਂ ਜਾਵਾਂਗਾ ਤੇਰੇ ਨਾਲ। ਫਿਰ ਬਾਕੀ ਸਾਰੇ ਜਹੇਦਾਰਾਂ ਨੇ ਗੁਰਮਤਾ ਕਰਕੇ ਅਤੇ ਉੱਥੇ ਚੜ੍ਹਾਈ ਕੀਤੀ ਸੀ। ਮਤਲਬ ਸਾਖੀ ਲੰਮੀ ਮੈਂ ਇੱਕ ਟੂਕ ਦੱਸਣ ਲੱਗਾ ਤੁਹਾਨੂੰ, ਅਤੇ ਅਰਦਾਸ ਕੀਤੀ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ, ਅਤੇ ਅਰਦਾਸ ਤੋਂ ਬਾਅਦ ਸ੍ਰੀ ਮੁੱਖ ਵਾਕ ਆਇਆ ਸੀ, ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨਜੀਤ, ਨਾਨਕ ਗੁਰ ਤਿੱਥੇ ਤਪਾਈ ਫਿਰਨ ਮਿਟੇ ਨਿਤ, ਫਿਰ ਨਾ ਮਿਟੇ ਨਿਤ ਨੀਤ। ਪਹਿਲਾ ਪਾਠ ਹੈ, ਦੂਸਰਾ ਫਿਰਨ ਮਿਟੇ ਨਿਤ ਨੀਤ ਆ। ਅਤੇ ਇਹ ਜੇਕਰ ਸੁਣਾਇਆ ਤੇ ਉਦੋਂ ਸਮਾਗਮ ਹੁੰਦੇ ਵੱਡੇ, ਦੂਜ ਦੇ ਸਮਾਗਮ ਸੀਗੇ ਮੇਰੇ ਖਿਆਲ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰਿਆਈ ਪੁਰਬ ਹੁੰਦਾ ਹੈ, ਬੜੇ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਤਖਤ ਸਾਹਿਬ 'ਤੇ, ਅਤੇ ਪੰਜਾਬ ਤੋਂ ਕੋਈ ਵਿਦਵਾਨ ਉੱਚ ਕੋਟੀ ਦੇ ਸੱਦੇ ਸੀ, ਮੈਂ ਉਹਨਾਂ ਦੇ ਨਾਮ ਦਾ ਜ਼ਿਕਰ ਨਹੀਂ ਕਰਨਾ, ਅਤੇ ਉਹਨਾਂ ਨੇ ਇਸ ਸਾਕੇ ਨੂੰ ਸੁਣਾਇਆ ਬਿਲਕੁਲ, ਅਤੇ 2 ਦਿਨ ਪਹਿਲਾਂ ਕਿਤੇ ਉਹ ਕੁਦਰਤੀ ਪ੍ਰਕਰਨ 'ਚ ਆਇਆ ਸੀ ਅਤੇ ਸੰਗਤਾਂ ਨੇ ਇੱਥੇ ਸੁਣਿਆ ਸੀ। ਉਹਨਾਂ ਨੇ ਡਿਫਰੈਂਟ ਹੁਕਮਨਾਮਾ ਸਾਹਿਬ ਕਿਹਾ ਵੀ ਆਹ ਹੁਕਮਨਾਮਾ ਸਾਹਿਬ ਆਇਆ ਸੀ ਉਸ ਵਕਤ ਜਦੋਂ ਮਸਲਾਂ ਦੇ ਜਰਨੈਲਾਂ ਨੇ ਅਰਦਾਸ ਕੀਤੀ, ਅਤੇ ਜਿਹੜੇ ਸਤਸੰਗੀ ਸੁਣਦੇ ਉਹਨਾਂ ਨੇ ਫਿਰ ਮੈਨੂੰ ਪੁੱਛਿਆ ਵੀ ਗਿਆਨੀ ਜੀ ਤੁਸੀਂ ਇਸ ਤਰ੍ਹਾਂ ਸੁਣਾਇਆ ਸੀ, ਉਹਨਾਂ ਨੇ ਇਸ ਤਰ੍ਹਾਂ ਸੁਣਾਇਆ, ਇਹ ਫਰਕ ਕਿਉਂ? ਅਤੇ ਫਿਰ ਮੈਂ ਬੇਨਤੀ ਕੀਤੀ ਸੀ ਵੀ ਮੂਲ ਗ੍ਰੰਥਾਂ 'ਚ ਜੋ ਅਸੀਂ, ਮੈਂ ਜਿੱਦਾਂ ਨਾ ਬੁੱਕਾਂ ਨਹੀਂ ਜ਼ਿਆਦੀਆਂ ਪੜ੍ਹਦਾ, ਮੂਲ ਗ੍ਰੰਥ ਹੀ ਸਾਨੂੰ ਪੜ੍ਹਾਏ ਆ, ਅਤੇ ਜਿੰਨੀਆਂ ਵੀ ਬੁੱਕਾਂ ਲਿਖੀਆਂ ਜਾਂਦੀਆਂ ਤਕਰੀਬਨ ਮੂਲ ਗ੍ਰੰਥਾਂ ਦੇ ਆਧਾਰ 'ਤੇ ਹੀ ਲਿਖੀਆਂ ਹੁੰਦੀਆਂ, ਅਤੇ ਚਲੋ ਉਸਨੂੰ ਆਧਾਰ ਲੈ ਕੇ ਲਿਖਿਆ ਜਾ ਸਕਦਾ, ਪਰ ਇੰਨ ਬਿੰਨ ਹੀ ਕੋਈ ਲਿਖਦੇ ਅਤੇ ਇੰਨ ਬਿੰਨ ਨੂੰ ਲਿਖ ਕੇ ਅਤੇ ਫਿਰ ਉਹਦੇ ਵਿੱਚ ਥੋੜ੍ਹੀ ਜਿਹੀ ਬਦਲਾਵ ਕਰਦੇ, ਉਹ ਹੁੰਦਾ ਕਿਸੇ ਨੇ ਕਿਸੇ ਦਾ ਦ੍ਰਿਸ਼ਟਾਂਤ ਚੁਰਾਉਣਾ, ਕਿਸੇ ਦੇ ਕਿਸੇ ਥਾਂ ਤੋਂ ਕੋਈ ਚੀਜ਼ ਚੋਰੀ ਕਰਨੀ। ਉਹ ਫਿਰ ਜਿਹੜੀਆਂ ਕੋਈ ਇੱਦਾਂ ਕਿਤਾਬਾਂ ਲਿਖੀਆਂ ਨਾ, ਅਤੇ ਤਕਰੀਬਨ ਜਿਹੜੇ ਸੰਪਰਦਾਇ ਵਿਦਵਾਨ ਨਹੀਂ ਹਨ ਉਹ ਜ਼ਿਆਦੀਆਂ ਬੁੱਕਾਂ ਪੜ੍ਹਦੇ ਕਰਕੇ ਫਿਰ ਉਹਨਾਂ ਦੀ ਵੀ ਗਲਤੀ ਨਹੀਂ ਹੈ, ਕਿਉਂਕਿ ਉਹਨਾਂ ਨੇ ਫਿਰ ਕਿਤਾਬਾਂ ਪੜ੍ਹੀਆਂ ਕਰਕੇ ਉਹਨਾਂ ਨੂੰ ਉਹ ਪ੍ਰਕਰਨ ਚੇਤੇ ਰਹਿੰਦੇ ਆ, ਅਤੇ ਜਿਹੜੇ ਸੰਪਰਦਾਇ ਵਿਦਵਾਨ ਹੁੰਦੇ ਆ ਉਹਨਾਂ ਨੂੰ ਉਹ ਮੂਲ ਗ੍ਰੰਥਾਂ ਦੇ ਕਰਕੇ ਉਹ ਚੇਤੇ ਰਹਿੰਦੇ ਆ। ਇਸ ਕਰਕੇ ਮੂਲ ਗ੍ਰੰਥ 'ਚੋਂ ਹੀ ਜੇ ਕਿਸੇ ਨੇ ਹੁਣ ਚੁਰਾਇਆ ਹੋਵੇ ਅਤੇ ਉਹਨੂੰ ਫਿਰ ਸਹੀ ਢੰਗ ਨਾਲ ਨਾ ਲਿਖਿਆ, ਕਿਉਂਕਿ ਉਹਨੂੰ ਇੰਨ ਬਿੰਨ ਲਿਖ ਦੇਣ ਅਤੇ ਫਿਰ ਉਹਨਾਂ ਨੂੰ ਜਿਹੜਾ ਉਸ ਦਾ ਨਾਮ ਉੱਥੇ ਦੇਣਾ ਪੈਣਾ ਕਿ ਮੇਰੀ ਨਹੀਂ ਰਚਨਾ ਇਹ ਉਹਨਾਂ ਦੀ ਰਚਨਾ, ਅਤੇ ਥੋੜ੍ਹਾ ਬਦਲਾਵ ਇਸ ਕਰਕੇ ਕਰ ਦਿੰਦੇ ਆ। ਇਹ ਨਹੀਂ ਜਾਣਦੇ ਕਿ ਨੁਕਸਾਨ ਮੈਂ ਇਤਿਹਾਸ ਦੇ ਵਿੱਚ, ਕਿਉਂਕਿ ਕਈ ਚੀਜ਼ਾਂ ਨੂੰ ਤੁਸੀਂ ਬਦਲ ਆਪਣੇ ਢੰਗ ਨਾਲ ਬਦਲ ਲਓ ਭਾਵੇਂ, ਪਰ ਜਿਹੜੇ ਕੋਈ ਤੱਥ ਨੇ ਤੱਥਾਂ ਨੂੰ ਨਹੀਂ ਬਦਲਣਾ ਚਾਹੀਦਾ, ਕਿਹੜਾ ਸ਼੍ਰੀ ਮੁਖਵਾਕ ਆਇਆ ਉਹ ਨਹੀਂ ਬਦਲਣਾ ਚਾਹੀਦਾ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਿਆਈ ਦੇ ਸਮੇਂ ਜਿਹੜਾ ਅਬਚਲ ਨਗਰ ਗੋਬਿੰਦ ਗੁਰੂ ਕਾ ਸੂਹੀ ਰਾਗ ਦੇ ਅੰਦਰ ਸ੍ਰੀ ਮੁਖਵਾਕ ਆਇਆ, ਅਤੇ ਜੇ ਹੁਣ ਕੋਈ ਹੈਗੀਆਂ ਕਿਤਾਬਾਂ ਜਿਨ੍ਹਾਂ ਵਿੱਚ ਹੋਰ ਮੁਖਵਾਕ ਲਿਖੇ ਹੋਏ ਆ, ਕੋਈ ਵਿਦਵਾਨਾਂ ਦੀਆਂ ਲਿਖੀਆਂ ਹੈਗੀਆਂ ਨੇ, ਅਤੇ ਮੈਂ ਉਹਨਾਂ ਨੂੰ ਵੇਖਿਆ ਅਤੇ ਉਹ ਉੱਥੇ ਸ੍ਰੀ ਮੁਖਵਾਕ ਉਹਨਾਂ ਦਾ ਹੋਰ ਲਿਖਿਆ, ਤਾਂ ਫਿਰ ਇਹ ਤੱਥ ਲਿਖਿਆ ਸਿਰਫ ਉਹਨਾਂ ਇਸ ਕਰਕੇ ਆ ਵੀ ਆਪਾਂ ਥੋੜ੍ਹਾ ਜਿਹਾ ਉਹ ਬਦਲਾਅ ਪਾਉਣ ਨੂੰ, ਕਿ ਬਿਲਕੁਲ ਮੂਲ ਗ੍ਰੰਥ ਨਾਲ ਜੇ ਸਾਡੀ ਲਿਖਤ ਰਲ ਗਈ ਅਤੇ ਫਿਰ ਆਪਾਂ ਜਿਹੜੇ ਆ ਉਹ ਫੜੇ ਜਾਣਾ, ਪਤਾ ਲੱਗ ਜਾਣਾ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਚੋਰ ਦੱਸੇ ਆ, ਅਸੰਖ ਚੋਰ। ਮਹਾਰਾਜ ਕਹਿੰਦੇ ਭਾਈ ਅਣਗਿਣਤ ਹੀ ਹਨ ਚੋਰ ਜਿਹੜੇ, ਕਿੰਨੀਆਂ ਚੋਰੀਆਂ ਨੇ ਅਤੇ ਕਿੰਨੇ ਪ੍ਰਕਾਰ ਦੇ ਤਰੀਕਿਆਂ ਨਾਲ ਉਹ ਚੋਰੀਆਂ ਕਰਦੇ ਆ। ਹਰਾਮ ਖੋਰ ਅਣਗਿਣਤੀ ਹਨ, ਹਰਾਮ ਹੁੰਦਾ ਧਰਮ ਤੋਂ ਵਿਰੁੱਧ,
ਨਿਖਿੱਧ ਚੀਜ਼ਾਂ ਨੂੰ ਖੋਰ ਖਾਣ ਵਾਲੇ, ਕਿਸੇ ਨੂੰ ਮਾਰ ਕੇ ਖਾਣਾ ਪੀਣਾ, ਕਿਸੇ ਦਾ ਗਲ ਘੁੱਟ ਕੇ ਖੋਹ ਖਿੰਜ ਕੇ ਖਾ ਲੈਣਾ, ਇਉਂ ਹਰਾਮ ਖਾਣਾ ਵਾ ਪਾਪ ਕਰਨ ਵਾਲੇ ਜਿਹੜੇ ਆ ਉਹ ਅਣਗਿਣਤੀ ਹਨ ਮਹਾਰਾਜ ਕਹਿੰਦੇ ਇਹੋ ਜਿਹੇ। ਜਿਵੇਂ ਮੁਸਲਮਾਨਾਂ ਨੂੰ ਸੂਰ ਖਾਣਾ, ਹਿੰਦੂਆਂ ਨੂੰ ਅਤੇ ਸਾਰਿਆਂ ਨੂੰ ਇਹ ਗਊ ਦਾ ਮਾਸ, ਹਾਂਜੀ, ਸਿੱਖ ਲਈ ਹਲਾਲ ਖਾਣਾ, ਸ਼ਰਾਬ ਪੀਣਾ, ਇਹ ਹਰਾਮ ਖੋਰੀਆਂ ਹਨ। ਜਿਹੜੇ ਜਿਹੜੇ ਸਿੱਖ ਹੋ ਕੇ ਜ਼ਬਾਹ ਕੀਤਾ ਹੋਇਆ ਮਾਸ ਖਾਂਦੇ, ਹਲਾਲ ਖਾਂਦੇ ਆ, ਜਾਂ ਹਿੰਦੂ ਹੋ ਕੇ ਜਿਹੜੇ ਗਊ ਦਾ ਮਾਸ ਖਾਂਦੇ ਆ, ਮੁਸਲਮਾਨ ਹੋ ਕੇ ਜਿਹੜੇ ਸੂਰ ਦਾ ਮਾਸ ਖਾਂਦੇ ਆ, ਇਸ ਪ੍ਰਕਾਰ ਜਿਹੜੇ ਆ ਮੁਸਲਮਾਨ ਮਰੀ ਹੋਈ ਚੀਜ਼ ਨੂੰ ਖਾਣ ਦਾ ਨਾਮ ਹਰਾਮ ਸਮਝਦੇ ਹਨ, ਅਤੇ ਜੋ ਹੱਥੀਂ ਮਾਰ ਲੈਣਾ ਮਤਲਬ ਵੀ ਉਹਨੂੰ ਉਹ ਹਲਾਲ ਸਮਝਦੇ ਆ। ਅਤੇ ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਇਹ ਜਿਹੜੀ ਧਰਮ ਦੀ ਸਿੱਖਿਆ ਵਾ ਉਹਦੇ ਤੋਂ ਉਲਟ ਜਾਣਾ ਜਿਹੜਾ ਹੈ, ਜਿਵੇਂ ਮਹਾਰਾਜ ਨੇ ਕਿਹਾ ਕਿ ਜਿਹੜੇ ਪਾਪ ਜ਼ੁਲਮ ਕਰਦੇ ਆ, ਠੱਗੀ ਕਰਦੇ ਆ, ਝੂਠ ਬੋਲਦੇ ਆ ਅਤੇ ਧਨ ਇਕੱਠਾ ਕਰਦੇ ਆ, ਅਤੇ ਉਹਦੇ ਵਿੱਚੋਂ ਕਹਿੰਦੇ ਥੋੜ੍ਹਾ ਜਿਹਾ ਪੁੰਨ ਦਾਨ ਕਰ ਦਾਂਗੇ ਅਤੇ ਬਾਕੀ ਧਨ ਜਿਹੜਾ ਉਹ ਹਲਾਲ ਦਾ ਬਣ ਜੂਗਾ, ਨਹੀਂ ਨਹੀਂ ਹਰਾਮ ਦਾ ਹੀ ਰਹਿਣਾ ਉਹ। ਇਸ ਕਰਕੇ ਮਹਾਰਾਜ ਸਾਹਿਬ ਜੀ ਨੇ ਫਰਮਾਇਆ ਮਾਰਨ ਪਾਹੇ ਹਰਾਮ ਮਹਿ ਹੋਏ ਹਲਾਲ ਨਾ ਜਾਏ। ਮਹਾਰਾਜ ਕਹਿੰਦੇ ਜੇ ਭਾਈ ਜਿਹੜਾ ਜਿੱਦਾਂ ਮੁਸਲਮਾਨ ਮਰੇ ਹੋਏ ਨੂੰ ਹਰਾਮ ਸਮਝਦੇ ਨਾ, ਮਰਿਆ ਪਸ਼ੂ ਨਹੀਂ ਖਾਂਦੇ ਉਹ, ਅਤੇ ਗੁਰੂ ਸਾਹਿਬ ਨੇ ਕਿਹਾ ਜੇ ਮਰਿਆ ਪਸ਼ੂ ਉਹਦੇ 'ਚ ਮਾਸ ਉਹਦਾ ਬਣਾਉਣ ਲਈ ਚੰਗੇ ਮਸਾਲੇ ਮਸੂਲੇ ਪਾ ਕੇ ਵਧੀਆ ਸਵਾਦ ਬਣਾ ਦਿਓ, ਅਤੇ ਮਹਾਰਾਜ ਕਾਜੀ ਨੂੰ ਕਹਿੰਦੇ ਵੀ ਉਹ ਫਿਰ ਕੀ ਹਲਾਲ ਹੋ ਜੂਗਾ ਹਰਾਮ ਰਹੂਗਾ। ਮਾਰਨ ਕਹਿੰਦੇ ਮਸਾਲਿਆਂ ਨੂੰ, ਮਾਰਨ ਪਾਹੇ ਹਰਾਮ ਮੈਂ, ਹਰਾਮ ਮਾਸ ਦੇ ਅੰਦਰ ਭਾਵ ਜਿਹੜਾ ਮਰਿਆ ਹੋਇਆ ਪਸ਼ੂ ਜਿਹਨੂੰ ਹਰਾਮ ਕਹਿੰਦੇ ਮੁਸਲਮਾਨਾਂ ਨੂੰ ਕਹਿੰਦੇ ਮਹਾਰਾਜ ਕਾਜੀ ਨੂੰ, ਹੋਏ ਹਲਾਲ ਨਾ ਜਾਏ। ਮਹਾਰਾਜ ਕਹਿੰਦੇ ਉਹ ਹਲਾਲ ਥੋੜ੍ਹਾ ਹੋ ਜਾਊਗਾ। ਅਤੇ ਜਿਹੜੀ ਤੁਸੀਂ ਮਾਇਆ ਠੱਗੀ ਮਾਰ ਕੇ ਵਲ ਕਰਕੇ ਛਲ ਕਰਕੇ ਫਰੇਬ ਕਰਕੇ ਧੋਖਾ ਦੇ ਕੇ ਇਕੱਠੀ ਕਰਦੇ ਆ, ਅਤੇ ਉਹਦੇ ਵਿੱਚੋਂ ਜੇ ਤੁਸੀਂ $1,000 ਇਕੱਠਾ ਕਰ ਲਿਆ ਪਾਪ ਨਾਲ ਅਤੇ $100 ਦਾਨ ਕਰ ਦੋਗੇ ਅਤੇ ਬਾਕੀ 900 ਜਿਹੜਾ ਪਵਿੱਤਰ ਹੋ ਜਾਊਗਾ, ਕਦੇ ਨਹੀਂ ਹੋ ਸਕਦਾ। ਕਈ ਬਲੈਕ ਕਰਨ ਵਾਲੇ, ਪਾਪ ਕਰਮ ਕਰਨ ਵਾਲੇ ਇੱਦਾਂ ਕਰਦੇ ਆ, ਵਿੱਚੋਂ ਲੱਖ ਰੁਪਈਏ ਦਾ ਲੰਗਰ ਲਵਾ ਦਿੱਤਾ, 10 ਲੱਖ ਖਾ ਲਓ, ਬਾਕੀ ਉਹ ਫਿਰ ਜਿਹੜਾ ਹੈ ਉਹ ਉਨਾ ਪਵਿੱਤਰ ਹੋ ਜਾਂਦਾ ਉਹ। ਇਹ ਮਹਾਰਾਜ ਨੇ ਪ੍ਰਮਾਣ ਦੇ ਕੇ ਦੱਸਿਆ ਕਿ ਇਸ ਤਰ੍ਹਾਂ ਉਹ ਧਨ ਪਵਿੱਤਰ ਨਹੀਂ ਹੋ ਜਾਂਦਾ ਹੈ, ਉਹ ਜਿਹੜਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਸੰਖ ਮੂਰਖ ਅੰਧ ਘੋਰ ਇਹ ਕਿਹਾ ਨਾ, ਫਿਰ ਅਸੰਖ ਸਤਿਗੁਰੂ ਜੀ ਕਹਿੰਦੇ ਅਣਗਿਣਤੀ ਹਨ ਉਹ ਜਿਹੜੇ ਚੋਰ ਹਨ ਅਤੇ ਹਰਾਮ ਖੋਰ, ਹਰਾਮ ਖਾਂਦੇ ਆ। ਅਤੇ ਹਰਾਮ ਦੇ ਅਰਥ ਚੰਗੀ ਤਰ੍ਹਾਂ ਸਮਝ ਲੈਣੇ, ਅਤੇ ਜੋ ਚੀਜ਼ਾਂ ਧਰਮ ਤੋਂ ਮਨਾਹੀ ਕੀਤੀਆਂ ਗਈਆਂ ਉਹ ਖਾਣੀਆਂ, ਅਤੇ ਵਾਲ ਛਾਲ ਝੂਠ ਫਰੇਬ ਕਰਨਾ, ਧੋਖਾ ਧੜੀ ਕਰਨੀ, ਇਹ ਹਰਾਮ ਹੈ, ਧਰਮ ਨਹੀਂ ਨਾ ਆਗਿਆ ਦਿੰਦਾ। ਇਸ ਕਰਕੇ ਮੁਸਲਮਾਨਾਂ ਨੂੰ ਕੀ ਹਰਾਮ ਹੈ, ਹਿੰਦੂਆਂ ਨੂੰ ਕੀ ਹਰਾਮ ਹੈ, ਅਤੇ ਇਉਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕੀ ਹਰਾਮ ਹੈ ਦੱਸਿਆ। ਅਤੇ ਜੇ ਫਿਰ ਕੋਈ ਹਰਾਮ ਖੋਰੀ ਕਰੇ ਭਾਵ ਹਰਾਮ ਹੀ ਖਾਵੇ, ਅਤੇ ਉਹ ਵੀ ਮਹਾਰਾਜ ਕਹਿੰਦੇ ਭਾਈ ਅਣਗਿਣਤੀ ਹੈ, ਗਿਣੇ ਨਹੀਂ ਜਾ ਸਕਦੇ ਇਹੋ ਜਿਹੇ ਜਿਹੜੇ ਪਾਪੀ ਪੁਰਖ ਹਨ। ਫਿਰ ਮਹਾਰਾਜ ਕਿਹਾ ਅਸੰਖ ਅਮਰ ਕਰ ਜਾਹੇ ਜੋਰ, ਅਣਗਿਣਤੀ ਐਸੇ ਹਨ ਜਿਹੜੇ ਜ਼ਾਲਮ ਹਨ, ਜੋ ਜ਼ੋਰ ਤਾਕਤ ਬਲ ਨਾਲ ਜ਼ਬਰਦਸਤੀ ਅਮਰ ਹੁਕਮ ਕਰਕੇ ਪ੍ਰਲੋਕ ਨੂੰ ਜਾਹੇ ਚਲੇ ਜਾਂਦੇ ਹਨ। ਜਿਵੇਂ ਹਰਨਾਕਸ਼ ਹੋਇਆ, ਕੈਰਵ ਹੋਏ ਆ, ਕਾਰੂ ਬਾਦਸ਼ਾਹ ਹੋਇਆ, ਕੰਸ ਹੋਇਆ, ਇਹ ਜਿਹੜੇ ਆ ਨਾ ਹੁਕਮ ਕਰਕੇ ਅਸੰਖ ਅਣਗਿਣਤੀ ਹਨ, ਅਮਰ ਕਰ ਜਾਹੇ ਜ਼ੋਰ, ਜ਼ੋਰ ਨਾਲ ਆਪਣਾ ਹੁਕਮ ਵਜਾ ਕੇ ਜਾਂਦੇ। ਜਿਵੇਂ ਰਾਵਣ ਨੇ ਦੇਵਤਿਆਂ ਨੂੰ ਆਪਣੇ ਹੁਕਮ 'ਚ ਵੱਸ ਕਰਕੇ ਰੱਖਿਆ ਸੀ, ਉਹ ਕਹਿੰਦੇ ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ, ਕਿਉਂ ਅਣਗਿਣਤੀ ਹਨ ਮਹਾਰਾਜ ਕਹਿੰਦੇ ਜਿਹੜੇ ਆਪਣਾ ਅਮਰ ਹੁਕਮ ਜਿਹੜਾ ਜ਼ੋਰ ਨਾਲ ਚਲਾਉਂਦੇ ਆ। ਜਿਵੇਂ ਆ ਹੁਣ ਕਿਸਾਨਾਂ ਦੇ ਉੱਤੇ ਨਹੀਂ, ਉਹ ਜ਼ੋਰ ਨਾਲ ਹੀ ਥੋਪ ਰਹੇ ਹਨ, ਜੇ ਕੋਈ ਬੋਲਦਾ ਵੀ ਆ ਤੇ ਉਹਨੂੰ ਵੀ ਨਾਲ ਹੀ ਕਹਿੰਦੇ ਤਾਂ ਦੇਸ਼ ਵਿਰੋਧੀ ਆ, ਉਹਦੇ 'ਤੇ ਉਸੇ ਵੇਲੇ ਉਹ ਲੇਬਲ ਲਾ ਦਿੰਦੇ ਆ ਨਾ ਵੀ ਰਾਸ਼ਟਰ ਵਿਰੋਧੀ ਹੈ, ਅਤੇ ਸੌਖਾ ਹੀ ਆ ਕਹਿਣਾ। ਅਤੇ ਪਰ ਹੁਣ ਲੋਕ ਜਾਗ ਗਏ ਇੱਥੋਂ ਦੇ, ਬੋਲਦੇ ਪਏ ਆ, ਪਰ ਹੋਊਗਾ ਕੀ ਇਹ ਤਾਂ ਮਹਾਰਾਜ ਨੂੰ ਪਤਾ।
सतगुरु पातशाह जी महाराज ने वेखो उन्हां दी बाबत भी दस्या भी अणगिणती आ किन्ने ही वह जड़े आ अरब देशां दे राजे इस्लामिक कंट्रियां दे अंदर जिथे अपने जिहड़ी दूजा राज हुंदा है वह किन्ना अपना हुक्म चलाउंदे वह गदाफी वर्गे ते किधर नूं चले गए। हाँ जी महाराज सच्चे पातशाह जी कहिंदे आ इहो जी एक नहीं गे दो नहीं गे अणगिणती है जिहड़े अपने जोर नाल अपना अमर हुक्म चलाउंदे आ ते फिर जे हुक्म ना कहिंदे मन्निया जाए ते जोर नाल सख्ती नाल मनाउंदे आ जिवें ओह हुण मतलब प्रतख प्रमाण ही है भी किसानां नूं ओह कहिंदे सानूं चाहीदे नहीं है कानून ते ओह कहिंदे भी नहीं असीं जबरदस्ती देने आ तुहाडा भला करना इहदे नाल ते जबरदस्ती थोप रहे आ जोर नाल जिहड़ा है ओह हुकूमत करन दा जिहड़ा है ओह उहनां नूं नशा चढ़िया जोर नाल सारियां गल्लां मना रहे आ ते महाराज कहिंदे भाई इहो जिहे भी अणगिणती आ जिहड़े गरीबां नूं ਪਰਜਾ ਨੂੰ ਧੱਕੇ ਨਾਲ ਆਪਣਾ ਜਿਹੜਾ ਜ਼ੋਰ ਨਾਲ ਹੁਕਮ ਮਨਾ ਕਰਕੇ ਅਤੇ ਜਾਹੇ ਚਲੇ ਜਾਂਦੇ ਸੰਸਾਰ ਤੋਂ ਕੂਚ ਕਰ ਜਾਂਦੇ ਆ ਕਿੱਥੇ ਨਰੰਗੇ ਦਾ ਹੁਣ ਉਹ ਰਾਜ ਰਹਿ ਗਿਆ ਜਿਸ ਲਾਲ ਕਿਲੇ ਦੇ ਅੰਦਰੋਂ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਾ ਹੁਕਮ ਜਾਰੀ ਕੀਤਾ ਸੀਗਾ ਅਤੇ ਉਸ ਸਾਰਾ ਲਾਲ ਕਿਲਾ ਨਾ ਲਾਲ ਪੱਥਰ ਦਾ ਅਤੇ ਜਿਹੜਾ ਅੰਦਰ ਤਖ਼ਤ ਹੈ ਉਸ ਤਖ਼ਤ ਦੀ ਜਿਹੜੀ ਵੱਡੀ ਸਿਲਾ ਸੀ ਉਹ ਤਾਂ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਪੁੱਟ ਕੇ ਲੈ ਗਏ ਸੀ ਉੱਥੋਂ ਛੰਗਲ ਮਾਰ ਕੇ ਖਿੱਚ ਕੇ ਲੈ ਗਏ ਸੀ ਦਰਬਾਰ ਸਾਹਿਬ ਜਿਹੜਾ ਰਾਮਗੜੀਆਂ ਦਾ ਬੁੰਗਾ ਨਾ ਪਰਿਕਰਮਾ 'ਚ ਉਹਦੇ ਜਦੋਂ ਤੁਸੀਂ ਲੰਗਰ ਵਾਲੇ ਪਾਸੇ ਉੱਤੋਂ ਚੜ੍ਹ ਕੇ ਜਾਓਗੇ ਤਾਂ ਉਹ ਪੱਥਰ ਸਿਲਾ ਰੱਖੀ ਹੋਈ ਅਤੇ ਗੁਰੂ ਰਾਮਦਾਸ ਸਾਹਿਬ ਦੇ ਘਰ ਵਾਲੇ ਨੂੰ ਝੁਕਾਇਆ ਹੈ ਉਹ ਪੱਥਰ ਅਤੇ ਉਹਦੇ 'ਤੇ ਲਿਖੇ ਅੱਖਰ ਪੜ੍ਹ ਲਿਓ ਜਦੋਂ ਕਿਤੇ ਦਰਸ਼ਨ ਕਰਨ ਜਾਓਗੇ ਲਿਖਿਆ ਕਿ ਇਹ ਉਹ ਤਖ਼ਤ ਹੈ ਜਿੱਥੇ ਮੁਗਲ ਬਾਦਸ਼ਾਹ ਬੈਠ ਕਰਕੇ ਜ਼ਬਰਦਸਤੀ ਹੁਕਮਰਾਨ ਜਿਹੜੇ ਸੀ ਉਹ ਪਰਜਾ ਦੇ ਉੱਤੇ ਜਬਰਨ ਹੁਕਮ ਥੋਪਦੇ ਸੀਗੇ ਅਤੇ ਜ਼ੁਲਮ ਕਰਦੇ ਸੀਗੇ ਉਹ ਤਖ਼ਤ ਪੁੱਟ ਕੇ ਗੁਰੂ ਕੇ ਖਾਲਸੇ ਨੇ ਧਰਮ ਦੇ ਤਖ਼ਤ ਦੇ ਅੱਗੇ ਝੁਕਾ ਦਿੱਤਾ ਝੁਕਿਆ ਹੋਇਆ ਅੱਜ ਵੀ ਉੱਥੇ ਹੀ ਉੱਦਾਂ ਝੁਕਿਆ ਹੋਇਆ ਗੱਡਿਆ ਉੱਥੇ ਚੰਗਾ ਨੇ ਅਤੇ ਇਸ ਤਰ੍ਹਾਂ ਮੇਰਾ ਕਹਿਣ ਤੋਂ ਭਾਵ ਕਿ ਉਹ ਕਿੰਨੀ ਜ਼ਬਰਦਸਤੀ ਕਿੰਨੇ ਜਾਬਰ ਸੀਗਾ ਨਰੰਗਾ ਕਿੰਨੇ ਉਹਨੇ ਜ਼ੋਰ ਨਾਲ ਆਪਣਾ ਹੁਕਮ ਚਲਾਇਆ ਅਤੇ ਕੀ ਉਹਦੀ ਹਾਲਤ ਵੇਖ ਲਓ ਕਿੱਥੇ ਚਲ ਗਈਆਂ ਉਹ ਗੱਲਾਂ ਅਤੇ ਅੱਜ ਉੱਥੇ ਕਬੂਤਰ ਬੋਲਦੇ ਆ ਅਤੇ ਅੱਜ ਤੋਂ ਕੋਈ 25-30 ਸਾਲ ਪਹਿਲਾਂ ਮੈਂ ਵੇਖਿਆ ਸੀ ਲਾਲ ਕਿਲਾ ਹੁਣ ਤਾਂ ਮੈਨੂੰ ਪਤਾ ਨਹੀਂ ਅਤੇ ਉੱਥੇ ਬਿੱਠਾਂ ਹੀ ਬਿੱਠਾਂ ਅਤੇ ਬੁਰਾ ਹਾਲ ਬੋ ਆਵੇ ਅਤੇ ਤਕਰੀਬਨ ਸਾਰੇ ਕਿਲੇ ਦੇ ਅੰਦਰ ਜਿਵੇਂ ਹੁਣ ਤਾਂ ਹੈਰੀਟੇਜ ਦੇ ਵਾਲੇ ਥੋੜ੍ਹਾ ਬਹੁਤਾ ਸੰਭਾਲਦੇ ਪਰ ਬਦਬੋ ਦੇ ਹੀ ਕਾਰਨ ਮੈਂ ਉੱਥੇ ਬੁਰਾ ਕੋਈ ਜੇ ਲੋਕ ਵੇਖਣ ਜਾਂਦੇ ਤਾਂ ਬਸ ਇਹੀ ਇੱਕ ਇਤਿਹਾਸਿਕ ਚੀਜ਼ਾਂ ਵੇਖਣ ਨੂੰ ਜਾਂਦੇ ਆ ਉੱਥੇ ਕੋਈ ਲਾਲ ਕਿਲੇ ਨੂੰ ਮੱਥਾ ਥੋੜ੍ਹਾ ਟੇਕਣ ਜਾਂਦਾ ਸੰਗਮਰਮਰ ਨੂੰ ਕੋਈ ਮੱਥਾ ਥੋੜ੍ਹਾ ਟੇਕਣ ਜਾਂਦਾ ਪਰ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸ਼ਹਾਦਤ ਦਿੱਤੀ ਉੱਥੇ ਲਾਈਨ ਲੱਗੀ ਰਹਿੰਦੀ ਹੈ ਮੱਥਾ ਟੇਕਣ ਵਾਲੇ ਦੀ ਹਰ ਵੇਲੇ ਉੱਥੇ ਕੜਾਹ ਪ੍ਰਸ਼ਾਦ ਮਿਲਦਾ ਲੰਗਰ ਮਿਲਦਾ ਰਿਹਾਇਸ਼ ਨੂੰ ਕਮਰੇ ਮਿਲਦੇ ਆ ਜਿਹੜੇ ਕੋਈ ਭੁੱਖੇ ਨੰਗੇ ਆਉਂਦੇ ਆ ਉਹਨਾਂ ਨੂੰ ਰੋਟੀ ਤਨ ਨੂੰ ਘਰ ਢੱਕਣ ਲਈ ਕੱਪੜਾ ਮਿਲਦਾ ਹੈ ਉੱਥੇ ਲਾਲ ਕਿਲੇ ਮਿਲਦਾ ਕਿਸੇ ਨੂੰ ਜਿੱਥੇ ਨਰੰਗਾ ਰਾਜ ਕਰਦਾ ਸੀ ਬੜੇ ਆਪਣੇ ਅਮਰ ਹੁਕਮ ਚਲਾਉਂਦਾ ਸੀ ਜ਼ੋਰ ਨਾਲ ਜ਼ਬਰਦਸਤੀ ਕਰਦਾ ਸੀ ਐਡਾ ਜ਼ੋਰ ਵਾਲਾ ਹੁਕਮ ਕੀਤਾ ਸਰਮਦ ਫਕੀਰ ਸ਼ਹੀਦ ਕਰ ਦਿੱਤਾ ਫਿਰ ਦਾਰਾ ਸ਼ਕੂ ਆਪਣੇ ਵੱਡੇ ਭਰਾ ਦਾ ਗਲਾ ਕੱਟਿਆ ਕਿੰਨਾ ਪਾਪੀ ਸੀ ਇਹ ਮਹਾਰਾਜ ਕਹਿੰਦੇ ਅਣਗਿਣਤੀ ਚਲੇ ਗਏ ਅਣਗਿਣਤੀ ਹੁਣ ਕਰੀ ਜਾਂਦੇ ਆ ਅਣਗਿਣਤੀ ਆਉਣ ਵਾਲੇ ਸਮੇਂ 'ਚ ਵੀ ਭਾਵੇਂ ਕਰੀ ਜਾਣਗੇ ਪਰ ਚਲੇ ਜਾਣਗੇ ਸੰਸਾਰ ਤੋਂ ਮਹਾਰਾਜ ਕਹਿੰਦੇ ਭਾਈ ਕੂਚ ਕਰ ਜਾਣਗੇ ਇਸ ਪ੍ਰਕਾਰ ਮਹਾਰਾਜ ਫਰਮਾਉਂਦੇ ਆ ਅਸੰਖ ਗਲ ਵੱਢ ਹੱਤਿਆ ਕਮਾਹੇ ਅਸੰਖੀ ਸੱਚੇ ਪਾਤਸ਼ਾਹ ਕਹਿੰਦੇ ਅਣਗਿਣਤੀ ਐਸੇ ਹਨ ਜਿਹੜੇ ਗਲ ਵੱਢ ਕਰਕੇ ਲੋਕਾਂ ਦਾ ਗਲ ਵੱਢਣ ਦਾ ਪਾਪ ਕਮਾਉਂਦੇ ਆ ਅਤੇ ਜਿਹੜੇ ਹਨ ਇਉਂ ਥੋੜ੍ਹੇ ਥੋੜ੍ਹੇ ਲਾਲਚ ਬਦਲੇ ਜਿਹੜੇ ਆ ਕਈ ਗਲ ਵੱਢ ਦਿੰਦੇ ਆ ਉਹ ਜਿਵੇਂ ਮੈਨੂੰ ਤਾਂ ਜ਼ਿਆਦਾ ਇੱਥੇ ਉਹਨਾਂ ਦਾ ਪਤਾ ਨਹੀਂ ਇੱਦਾਂ ਉਹਨੂੰ ਸਪਾਰੀ ਕਹਿੰਦੇ ਆ ਕਿ ਕਿਸੇ ਬੰਦੇ ਦੇ ਮਾਰਨ ਦੇ ਜਿਹੜੇ ਪੈਸੇ ਲੈਣੇ ਅਤੇ ਇਉਂ ਅਣਗਿਣਤੀ ਇਹੋ ਜਿਹੇ ਲੋਕ ਹਨ ਜਿਹੜੇ ਆ ਜੇ ਕੋਈ ਨੇਕੀ ਦੀ ਗੱਲ ਕਰੇ ਚੰਗੀ ਗੱਲ ਕਰੇ ਅਤੇ ਉਹਨੂੰ ਵੀ ਜਿਹੜਾ ਹੈ ਮਾਰਨ ਵੱਲ ਜਿਹੜਾ ਹੈ ਉਹਨਾਂ ਦਾ ਖਿਆਲ ਹੁੰਦਾ ਹੈ ਗਲ ਨੂੰ ਵਿੱਚੋਂ ਵੱਢ ਦੇਣ ਦੀ ਇਸ ਪ੍ਰਕਾਰ ਜਿਹੜਾ ਹੈ ਭਾਵ
ਉਸ ਦੀ ਮੰਨਣੀ ਹੀ ਨਹੀਂ, ਕਰਨ ਹੀ ਨਹੀਂ ਦੇਣੀ, ਉਹਨੂੰ ਰੌਲਾ ਪਾ ਦੇਣਾ ਵਿੱਚ ਹੀ, ਭਾਵ ਵੀ ਚੰਗੀ ਹੱਕ ਦੀ ਗੱਲ, ਧਰਮ ਦੇ ਨਿਆਂ ਦੀ ਗੱਲ ਉਹ ਕਰਨੀ ਨਹੀਂ ਦੇਣੀ, ਵਿੱਚੇ ਰੌਲਾ ਪਾਉਣਾ, ਇਹ ਵੀ ਗੱਲ ਵੱਢਣ ਵਾਲੀ ਗੱਲ ਹੁੰਦੀ, ਕਿਸੇ ਦੀ ਗੱਲ ਟੋਕਣੀ, ਕਿ ਧਰਮ ਦੀ ਨਿਆਂ ਦੀ ਹੱਕ ਦੀ ਗੱਲ ਜਿਹੜੀ ਉਹ ਕਰਨ ਨਾ ਦੇਣੀ, ਕਿਸੇ ਦੇ ਸੁਧਰ ਦੇ ਕੰਮ ਨੂੰ ਵਿਗਾੜ ਦੇਣਾ, ਕੋਈ ਚੰਗੀ ਗੱਲ ਬਣਦੀ ਵਿੱਚੋਂ ਜਿਹੜਾ ਹੈ ਉਹ ਟੋਕਣਾ, ਅਤੇ ਇਸ ਪ੍ਰਕਾਰ ਇਹ ਹੱਤਿਆ ਪਾਪ ਦੇ ਕਮਾਉਣ ਦਾ ਜਿਹੜਾ ਹੈ ਨਾ ਇਹ ਦੋਸ਼ ਲੱਗਦਾ ਹੈ। ਉਹ ਜਿੱਦਾਂ ਕਿਸੇ ਦੇ ਕੰਮ ਵਿੱਚ ਜਿਹੜਾ ਵਿਘਨ ਪਾਉਣਾ ਨਾ, ਉਹ ਜ਼ਿਕਰ ਆਉਂਦਾ, ਕਹਿੰਦੇ ਵੀ ਕਿਸੇ ਦਾ ਨਾ ਬੱਚੇ ਦਾ ਮੰਗਣਾ ਹੋਣ ਲੱਗਾ, ਅਤੇ ਉਹ ਗੁਆਂਢਣ ਹੀ ਇਸਤਰੀ, ਉਹ ਤਾਂ ਸੋਚਦੀ ਵੀ ਈਰਖਾ ਦੀ ਮਾਰੀ ਨੇ ਸੋਚਿਆ ਵੀ ਇਹ ਤਾਂ ਜਿਹੜਾ ਹੈ ਉਹ ਰਿਸ਼ਤਾ ਹੋ ਚੱਲਿਆ, ਅਤੇ ਅੱਗ ਲੈਣ ਦੇ ਬਹਾਨੇ ਉਸੇ ਵੇਲੇ ਮਤਲਬ ਵੀ ਆ ਗਈ, ਜਦੋਂ ਉਹ ਉੱਧਰ ਰਸਮ ਕਰਨ ਲੱਗੇ ਸੀ, ਝੂਠ ਬੋਲਦੀ, ਕਹਿਣ ਲੱਗੀ ਚੰਗਾ ਹੋਇਆ ਜਿਵੇਂ ਮੁੰਡੇ ਦੀ ਮੰਗਣੀ ਹੋ ਗਈ, ਉਵੇਂ ਇਹਦੀ ਮਿਰਗੀ ਵੀ ਹੁਣ ਹਟ ਜੂਗੀ। ਉਹ ਕਹਿੰਦੇ ਮਿਰਗੀ ਪੈਂਦੀ ਆ, ਵੀ ਮਿਰਗੀ ਦੇ ਬਿਮਾਰੀ ਦਾ ਸ਼ੱਕ ਪੈਣ 'ਤੇ, ਅਤੇ ਉਹ ਕਹਿੰਦੇ ਵੀ ਮਿਰਗੀ ਪੈਂਦੀ ਇਹਨੂੰ? ਕਹਿੰਦੇ ਨਹੀਂ, ਰੋਜ਼ ਨਹੀਂ ਪੈਂਦੀ, ਜਦੋਂ ਕਿਤੇ ਸ਼ਰਾਬ ਪੀਂਦਾ ਉਦੋਂ ਪੈਂਦੀ। ਕਹਿੰਦੇ ਹਾਂ ਸ਼ਰਾਬ ਵੀ ਪੀਂਦਾ ਵਾ? ਨਹੀਂ, ਰੋਜ਼ ਨਹੀਂ ਪੀਂਦਾ ਸ਼ਰਾਬ, ਜਦੋਂ ਕਿਤੇ ਜੂਆ ਖੇਡਦਾ ਉਦੋਂ ਸ਼ਰਾਬ ਪੀਂਦਾ ਵਾ। ਕਹਿੰਦੇ ਹਾਂ ਜੂਆ ਵੀ ਖੇਡਦਾ ਵਾ? ਅਤੇ ਉਹ ਕਹਿੰਦੇ ਉਹ ਰੋਜ਼ ਨਹੀਂ ਖੇਡਦਾ, ਜਦੋਂ ਕਿਤੇ ਘਰੋਂ ਲੜ ਕੇ ਜਾਵੇ ਉਦੋਂ ਜੂਆ ਖੇਡਦਾ ਵਾ। ਉਹ ਦੱਸ ਕੋਈ ਐਬ ਰਹਿ ਗਿਆ? ਇਉਂ ਅਸੰਖ ਅਣਗਿਣਤੀ ਇਹੋ ਜਿਹੇ ਆ ਜਿਹੜੇ ਦੂਸਰਿਆਂ ਦੀਆਂ ਗੱਲਾਂ ਨੂੰ, ਭਾਵ ਉਹਨਾਂ ਦੇ ਕਾਰਜਾਂ ਨੂੰ ਵੱਢ ਦਿੰਦੇ, ਭਾਵ ਵਿੱਚੋਂ ਰੋਕ ਦਿੰਦੇ ਆ, ਅਤੇ ਇਹੋ ਜਿਹਾ ਹੱਤਿਆ ਦਾ ਪਾਪ ਜਿਹੜਾ ਉਹਨਾਂ ਨੂੰ ਲੱਗਦਾ ਹੈ ਕਮਾਉਂਦੇ ਹਨ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਪ੍ਰਤੱਖ ਕਿਹਾ, ਅਸੰਖ ਅਣਗਿਣਤੀ ਹਨ ਐਸੇ ਜਿਹੜੇ ਜੀਆਂ ਦਾ ਕਤਲ ਕਰਨ ਦਾ ਪਾਪ, ਜਿਹੜਾ ਹੱਤਿਆ ਕਰਨ ਦਾ, ਗਲ ਵੱਢਣ ਦਾ, ਉਹ ਕਮਾਉਂਦੇ ਆ, ਅਤੇ ਜਿਨ੍ਹਾਂ ਨੂੰ ਅਸਰ ਨਹੀਂ ਹੁੰਦਾ ਮਨ 'ਤੇ, ਜਿਹਦੇ ਮਨ 'ਚ ਦਇਆ ਹੋਵੇ ਨਾ, ਉਹ ਕੀੜੀ ਨਹੀਂ ਮਰਦੀ ਉਹਦੇ ਕੋਲੋਂ, ਮਾਰ ਨਹੀਂ ਸਕਦਾ ਕੀੜੀ ਨੂੰ। ਅਤੇ ਜਿਹਦੇ ਕੋਲ ਦਇਆ ਨਹੀਂ ਹੈਗੀ, ਉਹ ਗਲ ਵੱਢ ਕੇ ਉਸੇ ਵੇਲੇ ਨਿਰਦਈ ਤਰ੍ਹਾਂ ਮਾਰ ਦਿੰਦੇ ਆ, ਅਤੇ ਕਈ ਇਸ ਗੱਲ ਦੇ ਉੱਪਰ ਸ਼ੰਕਾ ਕਰਦੇ ਆ ਕਿ ਜਿਹੜੇ ਫਿਰ ਮਹਾਰਾਜ ਸਾਹਿਬ ਜੀ ਨੇ ਇੰਨੇ ਜੰਗ ਕੀਤੇ ਆ, ਕਿੰਨਿਆਂ ਦੇ ਸਿਰ ਲਾਏ ਇਤਿਹਾਸ 'ਚ ਆਉਂਦਾ ਨਾ, ਅਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਨੂੰ ਹੱਤਿਆ ਦਾ ਪਾਪ ਲੱਗਦਾ? ਨਹੀਂ, ਜਿਹਨੇ ਧਰਮ 'ਤੇ ਵਾਧਾ ਕੀਤਾ, ਜ਼ਾਲਮ ਵਾ, ਉਹਦੇ ਗਲ ਵੱਢਣ ਦਾ ਪਾਪ ਨਹੀਂ ਲੱਗਦਾ, ਪੁੰਨ ਲੱਗਦਾ ਬਹੁਤ ਵੱਡਾ। ਇਹ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਹੁਕਮ ਹੈ, ਕਹਿਣਾ ਮਹਾਰਾਜ ਦਾ ਉਪਦੇਸ਼ ਹੈ। ਜਦੋਂ ਧਰਮ ਨੂੰ ਕਾਇਮ ਰੱਖਣ ਲਈ ਲੋੜ ਪਵੇ, ਫਿਰ ਯੁੱਧ ਵਿੱਚ ਕਿਸੇ ਦਾ ਸਿਰ ਵੱਢਣਾ ਉਹ ਪਾਪ ਕਰਮ ਨਹੀਂ ਹੈ, ਉਹ ਪੁੰਨ ਕਰਮ ਹੈ। ਅਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਜਿਹੜਾ ਜ਼ਾਲਮ ਦਾ ਸਿਰ ਵੱਢਦਾ, ਪਾਪੀ ਦਾ ਸਿਰ ਵੱਢਦਾ, ਉਹ ਧਰਮ ਦਾ ਕਰਮ ਹੈ, ਉਹ ਧਰਮੀ ਪੁਰਸ਼ ਹੈ। ਅਤੇ ਜਿਹੜਾ ਆਪਣੇ ਲਾਲਚ ਚਾ ਕਰਕੇ ਥੋੜ੍ਹੇ ਥੋੜ੍ਹੀ ਮਾਇਆ ਦੇ ਲਾਭ ਵਾਸਤੇ, ਜਾਂ ਆਪਣੇ ਕਈ ਕਿਸ ਤਰ੍ਹਾਂ ਦੇ ਪਾਪ ਨੇ ਸੰਸਾਰ ਦੇ ਅੰਦਰ, ਕਈ ਵਿਕਾਰਾਂ 'ਚ ਫਸ ਕੇ ਵਿਭਚਾਰ ਕਰਦੇ, ਇਸਤਰੀ ਪਤੀ ਨੂੰ ਮਾਰ ਦਿੰਦੀ ਹੈ, ਪਤੀ ਆਪਣੀ ਇਸਤਰੀ ਨੂੰ ਮਾਰ ਦਿੰਦਾ, ਅਤੇ ਪ੍ਰਯੋਜਨ ਪਿੱਛੇ ਵਾਸ਼ਨਾ ਹੁੰਦੀ ਹੈ, ਅਤੇ ਇਹ ਮਹਾਰਾਜ ਕਹਿੰਦੇ ਨੇ ਗਿਣਤੀ ਹੈ, ਖਬਰਾਂ ਭਰੀਆਂ ਆਉਂਦੀਆਂ ਜਿਹੋ ਜੀਆਂ। ਕਈ ਕਹਿੰਦੇ ਅਖਬਾਰ ਦਾ ਪੜ੍ਹਨਾ ਬੜਾ ਜ਼ਰੂਰੀ ਹੁੰਦਾ, ਬੜੀਆਂ ਮਤਲਬ ਵੀ ਖਬਰਾਂ ਮਿਲਦੀਆਂ ਨੇ, ਅਤੇ ਅਖਬਾਰਾਂ ਵਾਲਿਆਂ ਨੇ ਜਾਣ ਕੇ ਇਹੋ ਜਿਹੀਆਂ ਖਬਰਾਂ ਪਾਈਆਂ ਹੁੰਦੀਆਂ ਵਿੱਚ, ਕਿ ਜਿਹਦੇ ਨਾਲ ਉਹਨਾਂ ਦੀ ਅਖਬਾਰ ਜ਼ਿਆਦਾ ਵਿਕੇ, ਅਤੇ ਬਲਾਤਕਾਰ ਦੀਆਂ ਖਬਰਾਂ ਹੋਣਗੀਆਂ, ਅਤੇ ਵਾਸ਼ਨਾਵਾਂ ਦੀਆਂ ਖਬਰਾਂ ਹੋਣਗੀਆਂ, ਕੁਝ ਗੰਦੀਆਂ ਮੰਦੀਆਂ ਤਸਵੀਰਾਂ ਵਿੱਚ ਹੋਣਗੀਆਂ, ਅਤੇ ਉਹ ਮਤਲਬ ਵੀ ਕੀ ਇਹ ਹਾਲ ਜਾਣਨਾ ਸੰਸਾਰ ਦਾ? ਇਹ ਤਾਂ ਅਸੰਖੀ ਆ, ਅਣਗਿਣਤੀ ਆ ਇੱਦਾਂ ਦੇ ਹੋ ਰਹੇ। ਤੁਸੀਂ ਤਾਂ ਕਿਉਂਕਿ ਜਿਹੋ ਜਿਹੀ ਚੀਜ਼ ਵੇਖੋਗੇ, ਪੜ੍ਹੋਗੇ, ਸੋਚੋਗੇ, ਉਹੋ ਜਿਹਾ ਤੁਹਾਡਾ ਮਨ ਹੋ ਜਾਣਾ। ਅਤੇ ਕਈ ਇੱਕ ਸੀਗੇ, ਅਤੇ ਉਹ ਨਾ ਕੀ ਮੈਂ ਹੁਣ ਆਖਾਂ ਵੀ ਉਹ ਸਾਰੀ ਅਖਬਾਰ ਦਾ ਇੱਕ ਮਤਲਬ ਵੀ ਜਿਹੜੇ ਇਸ਼ਤਿਹਾਰ ਦਿੱਤੇ ਹੁੰਦੇ ਨਾ ਵਿੱਚ ਗੁੰਮਸ਼ੁਦਾ ਦੀ ਤਲਾਸ਼ ਵਾਲੇ, ਵੀ ਉਹ ਵੀ ਪੜ੍ਹਨੇ, ਸਾਰੀ ਅਖਬਾਰ ਮੁੱਢ ਤੋਂ ਲੈ ਕੇ ਅਖੀਰ ਤੱਕ ਪੜ੍ਹਨੀ, ਅਤੇ ਇਹੋ ਜਿਹੇ ਪੰਜ ਗ੍ਰੰਥੀ ਦਾ ਨਿਤਨੇਮ ਕਰੇ ਤਾਂ ਕਿੰਨਾ ਫਲ ਮਿਲੇ, ਅਤੇ ਉਹ ਅਖਬਾਰ ਪੜ੍ਹਨਾ ਕੀ ਮਿਲਣਾ? ਜਿੰਨੀਆਂ ਵਿੱਚ ਗੰਦੀਆਂ ਖਬਰਾਂ ਪੜ੍ਹੀਆਂ, ਬਲਾਤਕਾਰ ਦੀਆਂ ਪੜ੍ਹੀਆਂ, ਜਾਂ ਕਤਲ ਕਰਨ ਦੀਆਂ ਪੜ੍ਹੀਆਂ, ਵਾਸ਼ਨਾਵਾਂ ਦੀਆਂ ਪੜ੍ਹੀਆਂ, ਉਹ ਸਾਰੀਆਂ ਅੰਦਰ ਹੀ ਗੇੜੇ ਲਾਉਂਦੀਆਂ ਰਹਿਣੀਆਂ। ਅਤੇ ਕਈ ਟੀ ਵੀ ਮੂਹਰੇ ਬਹਿ ਜਾਂਦੇ ਸ਼ਾਮ ਨੂੰ ਆ ਕੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ, ਵੀ ਚਲੋ ਖਬਰਾਂ ਸੁਣੋ, ਅਤੇ ਖਬਰਾਂ ਵਾਲੇ ਵੀ ਐਡੇ ਭ੍ਰਸ਼ਟ ਹੋ ਗਏ,
ਇੱਥੋਂ ਦੇ ਤਾਂ ਜ਼ਿਆਦਾ ਆਪਾਂ ਬਾਹਰ ਵੀ ਉਹ ਚੈਨਲਾਂ 'ਤੇ ਵਿਖਾਉਣਾ ਕੀ ਹੈ, ਦੁਨੀਆ ਹੀ ਵਿਖਾਉਣੀ ਨਾ, ਵੀ ਫਲਾਣੇ ਥਾਂ 'ਤੇ ਅੱਗ ਲੱਗ ਗਈ, ਉੱਥੇ ਬੰਬ ਚੱਲ ਗਿਆ, ਉੱਥੇ ਉਹ ਮਰ ਗਿਆ, ਉੱਥੇ ਆਹ ਹੋ ਗਿਆ, ਉਹਨਾਂ ਇਹ ਤਾਂ ਨਹੀਂ ਖਬਰ ਦੇਣੀ ਕਦੀ ਕਿਸੇ, ਮੈਨੂੰ ਨਹੀਂ ਲੱਗਦਾ ਕਿਸੇ ਚੈਨਲ ਨੇ ਕਦੇ ਖਬਰ ਦਿੱਤੀ ਹੋਵੇ ਵੀ ਉਹ ਬੜਾ ਨਾਮ ਜਪਦਾ ਸੀ ਅਤੇ ਉਹਨੂੰ ਜਪ ਜਪ ਕੇ ਬ੍ਰਹਮ ਗਿਆਨ ਹੋ ਗਿਆ, ਫਲਾਣੇ ਥਾਂ 'ਤੇ ਬੜਾ ਜ਼ਿਆਦਾ ਮਤਲਬ ਵੀ ਇਉਂ ਨਾਮ ਅਭਿਆਸ ਜੇ ਕੋਈ ਦਿੰਦੇ ਵੀ ਆ, ਲਾਈਵ ਦਿੰਦੇ ਆ ਅਤੇ ਉਹਨਾਂ ਨੂੰ ਆਪਣੇ ਚੈਨਲ ਦਾ ਲਾਭ ਹੁੰਦਾ। ਹਾਂਜੀ, ਤੋ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਇਹ ਜਿਹੜੀ ਹੈ ਨਾ ਨੀਚ ਸ੍ਰਿਸ਼ਟੀ ਤਮੋ ਗੁਣੀ, ਇਹ ਅਣਗਿਣਤੀ ਹੈ। ਜੇ ਜੇ ਕਈਆਂ ਨੂੰ ਕਹਿ ਨਾ ਵੀ ਆਪਾਂ ਕਈ ਵਾਰੀ ਸੰਸਾਰ 'ਚ ਇੱਦਾਂ ਮਿਲਦੇ ਉਹਨੂੰ ਕਿਹਾ ਵੀ ਅੰਮ੍ਰਿਤ ਛਕ ਲਾ, ਨਿਤਨੇਮ ਕਰਿਆ ਕਰ, ਅਤੇ ਉਹ ਬਾਬਾ ਜੀ ਫਲਾਨਾ ਇੰਨੀਆਂ ਚੋਰੀਆਂ ਕਰਦਾ, ਉਹਨੂੰ ਤਾਂ ਕਦੀ ਕੁਛ ਹੋਇਆ ਨਹੀਂ। ਇਹ ਨਹੀਂ ਕਦੀ ਕਿਹਾ ਵੀ ਬਾਬਾ ਜੀ ਉਹ ਫਲਾਨਾ ਤਾਂ ਬੜਾ ਨਾਮ ਜਪਦਾ, ਬੜਾ ਗੁਰਮੁਖ ਹੈ, ਤਾਂ ਉਹਨੂੰ ਨਹੀਂ ਵੇਖਣਾ, ਥਾਂ ਨੂੰ ਨੀਚ ਸ੍ਰਿਸ਼ਟੀ ਵੱਲ ਵਹਿੰਦੇ ਆ। ਅਤੇ ਇਸ ਇੱਛਾ ਤਾਂ ਉਹੋ ਜਿਹੇ ਬਣਨ ਦੀ ਆ ਨਾ ਫਿਰ, ਅਤੇ ਉੱਤੋਂ ਵੱਧੋ ਰੁੱਧੀ ਧਰਮ ਦੇ ਕਰਮ ਕਰ ਰਹੇ ਆ ਅਤੇ ਦਿਖਾਵਾ ਕਰ ਰਹੇ ਆ, ਅਤੇ ਅੰਦਰੋਂ ਦਿਲ ਦੇ ਚੋਰ ਹੈ, ਵਾਸ਼ਨਾ ਨੂੰ ਭੋਗਣ ਵਾਸਤੇ ਇੱਛਾਵਾਂ ਨੇ। ਇਉਂ ਸੱਚੇ ਪਾਤਸ਼ਾਹ ਕਹਿੰਦੇ ਭਾਈ ਉਹ ਤਾਂ ਫਿਰ ਜੇ ਨੀਚ ਸ੍ਰਿਸ਼ਟੀ ਵੱਲ ਵੇਖੋਗੇ ਉਹ ਤਾਂ ਵੀ ਅਣਗਿਣਤੀ ਆ, ਉਹਦੀ ਕੋਈ ਗਿਣਤੀ ਨਹੀਂ ਆਉਂਦੀ। ਅਣਗਿਣਤੀ ਐਸੇ ਹਨ ਜਿਹੜੇ ਗਲ ਵੱਢ ਕੇ ਹੱਤਿਆ ਦਾ ਪਾਪ ਜਿਹੜਾ ਉਹ ਕਮਾਉਂਦੇ ਆ। ਅਸੰਖ ਪਾਪੀ ਪਾਪ ਕਰ ਜਾਹੇ, ਮਹਾਰਾਜ ਕਹਿੰਦੇ ਅਣਗਿਣਤੀ ਐਸੇ ਲੋਕ ਹਨ ਜਿਹੜੇ ਪਾਪੀ ਹਨ, ਉਹ ਪਾਪ ਕਰ ਕਰਕੇ ਨਰਕਾਂ ਨੂੰ ਜਾਂਦੇ ਹਨ। ਉਹਨਾਂ ਨੇ ਹਰ ਵਕਤ ਪਾਪ ਔਗਣ ਕੁਕਰਮ ਕਰਨ 'ਤੇ ਹੀ ਲੱਕ ਬੰਨਿਆ ਹੋਇਆ ਹੈ। ਹਾਂਜੀ, ਹੋਰ ਉਹਨਾਂ ਨੂੰ ਕੋਈ ਸੁੱਝਦਾ ਹੀ ਨਹੀਂ। ਜਿਹੜੇ ਕਿਸੇ ਪ੍ਰਕਾਰ ਚੰਗਾ ਉਹਨਾਂ ਨੂੰ ਖਿਆਲ ਹੀ ਨਹੀਂ ਆਉਂਦਾ। ਜਿਹੜਾ ਮਹਾਭਾਰਤ ਵਿੱਚ ਨਾ 10 ਪਾਪ ਲਿਖੇ ਆ, ਉਹ ਪਾਪ ਆ ਹਿੰਸਾ, ਚੋਰੀ, ਪਰ ਇਸਤਰੀ ਗਮਨ, ਝੂਠ, ਕੌੜਾ ਬੋਲ, ਚੁਗਲੀ ਅਤੇ ਵਾਅਦਾ ਖਿਲਾਫੀ ਕਰਨੀ, ਬੁਰਾ ਚਿਤਵਣਾ, ਬੇਰਹਿਮੀ ਕਰਨੀ ਅਤੇ ਦਸਵਾਂ ਪੁੰਨ ਦਾਨ ਆਦਿ ਕਰਕੇ ਉਸਦੇ ਫਲ ਦੀ ਕਾਮਨਾ ਕਰਨੀ, ਇਹ ਵੀ ਪਾਪ ਹੀ ਮੰਨਿਆ ਜੇ। ਹਾਂਜੀ, ਅਤੇ ਹੋਰ ਕਈ ਪ੍ਰਕਾਰ ਦੇ ਇਸ ਤਰ੍ਹਾਂ ਜਿੱਦਾਂ ਬ੍ਰਹਮ ਹੱਤਿਆ ਕਰਨੀ, ਸ਼ਰਾਬ ਪੀਣੀ, ਚੋਰੀ, ਗੁਰੂ ਦੀ ਇਸਤਰੀ ਦੇ ਨਾਲ ਗਲਤ ਸੰਬੰਧ ਪੈਦਾ ਕਰਨਾ, ਇਹਨਾਂ ਪਾਪੀਆਂ ਦੇ ਮੇਲ ਕਰਨ 'ਤੇ ਵੀ ਪਾਪੀ ਬਣ ਜਾਂਦਾ। ਜਿਹੜੇ ਘੋਰ ਪਾਪੀ ਹੁੰਦੇ ਨਾ, ਇਹਨਾਂ ਨਾਲ ਵੀ ਕੋਈ ਜਿਹੜਾ ਸ਼ਰਾਬ ਪੀਣ ਵਾਲੇ ਨਾਲ ਵੀ ਮੇਲ ਜੋਲ ਰੱਖੇ ਉਹਨੂੰ ਵੀ ਦੋਸ਼ ਲੱਗਦਾ, ਅਤੇ ਚੋਰੀ ਕਰਨ ਵਾਲੇ ਨਾਲ ਵੀ, ਅਤੇ ਬ੍ਰਹਮ ਗਿਆਨੀ ਦੀ ਸੰਤ ਸਾਧੂ ਦੀ ਹੱਤਿਆ ਕਰਨ ਵਾਲੇ ਨਾਲ ਵੀ, ਅਤੇ ਗੁਰੂ ਦੀ ਇਸਤਰੀ ਦਾ ਗਮਨ ਕਰਨ ਵਾਲੇ ਨਾਲ ਵੀ। ਇਹ ਪਾਪਾਂ ਦਾ ਵੀ ਕੋਈ ਜਿਹੜਾ ਨਾ ਉਹ ਮਹਾਰਾਜ ਕਹਿੰਦੇ ਅਣਗਿਣਤੀ ਆ ਭਾਈ, ਇਹ ਦੱਸਿਆ ਹੀ ਨਹੀਂ ਜਾ ਸਕਦਾ ਕਿੰਨੇ ਕੁ ਜਿਹੜੇ ਆ ਪਾਪ ਹਨ। ਅਤੇ ਉਹ ਕਿਲਬਿਖ ਪਾਪ ਮਹਾਰਾਜ ਆਖੇ, ਉਦਾਂ ਬ੍ਰਾਹਮਣ ਕੈਲੀ ਘਾਤ ਕੰਜਕਾਣ ਚਾਰਿਕਾ ਧਾਨ, ਫਿਟਕ ਫਿਟਕਾ ਕੋੜ ਵਧੀਆ ਸਦਾ ਸਦਾ ਅਭਿਮਾਨ। ਇਉਂ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਪ ਜਿਹੜੇ ਆ ਉਹਨਾਂ ਦੇ ਕਿਲਬਿਖ ਪਾਪਾਂ ਦਾ ਵੀ ਜ਼ਿਕਰ ਕੀਤਾ। ਇਹ ਵਿਸਥਾਰ ਬਹੁਤ ਜ਼ਿਆਦਾ ਹੈ, ਜੇ ਇਹਦਾ ਵਿਸਥਾਰ ਕਰਨਾ ਹੋਵੇ ਨਾ ਬਹੁਤ ਜ਼ਿਆਦਾ, ਫਿਰ ਸਮਾਂ ਇੱਧਰ ਲੱਗ ਜੂਗਾ। ਮਹਾਰਾਜ ਸਾਹਿਬ ਜੀ ਨੇ ਕਿਹਾ ਪਾਪ ਕਰੇ ਪੰਚਾਂ ਕੇ ਬਾਸਰੇ। ਪਾਪ ਜੀਵ ਕਦਾ ਕਰਦੇ ਕਦੋਂ ਆ, ਜਦੋਂ ਵਿਕਾਰਾਂ ਪੰਜਾਂ ਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਸ ਪੈ ਜਾਂਦੇ, ਅਤੇ ਫਿਰ ਕਰਦੇ ਕੀ, ਤੀਰਥ ਨਹਾਏ ਕਹੇ ਸਭ ਉਤਰੇ। ਤੀਰਥ ਨਹਾ ਕੇ ਕਹਿੰਦੇ ਉਹ ਉਤਰ ਗਏ ਸਾਰੇ, ਕਿ ਪਿਛਲੇ ਕਹਿੰਦੇ ਸਾਰੇ ਉਤਰ ਗਏ। ਬਹੁਰ ਕਮਾਵੇ ਹੋਏ ਨਿਸੰਕ, ਬਾਹਰ ਬਾਹਰੋਂ ਫਿਰ ਨਿਸ਼ੰਗ ਹੋ ਕੇ ਵਾਸ਼ਨਾਵਾਂ ਭੋਗਣ ਲੱਗ ਪੈਂਦੇ, ਕੁਕਰਮ ਕਰਨ ਲੱਗ ਜਾਂਦੇ ਆ। ਪਰ ਮਹਾਰਾਜ ਕਿਹਾ ਜੰਮਪੁਰ ਬਾਅਦ ਖਰੇ ਕਾਲੰਕੋ, ਕਲੰਕੀ ਜੀਵ ਜਿਹੜੇ ਆ ਨਾ ਜੰਮਪੁਰੀ 'ਚ ਬੰਨੇ ਜਾਣਗੇ, ਤੀਰਥਾਂ 'ਤੇ ਨਹਾ ਕੇ ਉਹ ਨਹੀਂ ਪਾਪ ਲੱਥੂਗੇ। ਉਹਨਾਂ ਬਾਬਤ ਮਹਾਰਾਜ ਆ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉਂ ਮੱਥਨ ਮਾਧਾਣੀਆਂ ਤਿਉਂ ਮੱਥੇ ਧਰਮ ਰਾਏ। ਜਿਵੇਂ ਮਧਾਣੀ ਦੇ ਨਾਲ ਦਹੀਂ ਮੱਥਦੀ ਨਾ ਰਿੜਕ ਦੇਈਦਾ, ਇਉਂ ਧਰਮ ਰਾਜਾ ਉਹਨਾਂ ਨੂੰ ਰਿੜਕ ਦੂਗਾ ਫੜ ਕੇ। ਇਉਂ ਸਤਿਗੁਰੂ ਜੀ ਕਹਿੰਦੇ ਪਾਪ ਬੁਰਾ, ਪਾਪੀ ਕੋ ਪਿਆਰਾ। ਪਾਪ ਹੈ ਤਾਂ ਬਹੁਤ ਬੁਰਾ, ਪਰ ਪਾਪੀ ਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਹੈ। ਸਤਿਗੁਰੂ ਜੀ ਨੇ ਕਿਹਾ ਅਨਕਾਏ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਤੇਰਾ ਕੋਈ ਬੇਲੀ ਨਹੀਂ ਹੋਣਾ, ਪਾਪ ਕਰਮ ਕਰਦਾ ਨਾ। ਤੇ ਮਹਾਰਾਜ ਨੇ ਕਿਹਾ ਪਾਪ ਕਰਿੰਦੜ ਸਰ ਪਰ ਮੁੱਠੇ, ਅਜ਼ਰਾਈਲ ਫੜੇ ਫੜ ਪੁੱਠੇ, ਦੋਜਕ ਪਾਏ ਸਿਰਜਣ ਹਾਰੈ, ਲੇਖਾ ਮੰਗੈ ਬਾਣੀਆਂ। ਵਾਹਿਗੁਰੂ ਜੀ ਨੇ ਲੇਖਾ ਮੰਗਣਾ ਹੀ ਮੰਗਣਾ। ਮਹਾਰਾਜ ਕਹਿੰਦੇ ਭਾਈ ਅਸੰਖ ਅਣਗਿਣਤੀ ਸਿੱਧੋ ਇਹੋ ਜਿਹੇ ਪਾਪੀ ਲੋਕ ਹੈ, ਜਿਹੜੇ ਪਾਪ ਕਰ ਕਰਕੇ ਇਸ ਦੁਨੀਆ ਤੋਂ ਜਾਹੇ ਚਲੇ ਜਾਂਦੇ ਆ, ਲੱਕ ਬੰਨਿਆ ਉਹਨਾਂ ਨੇ ਪਾਪ ਕਰਮ ਕਰਨ ਦੇ ਉੱਤੇ ਹੀ, ਇਹ ਵੀ ਅਣਗਿਣਤੀ ਹੈ।
असंख कूड़ियार कूड़े फिराहे। अणगिणती महाराज कहिंदे ऐसे आदमी आ जिहड़े कूड़ियार भाव झूठ दी प्राप्ति वाले, भाव झूठ बोलण वाले, कूड़िया कम्मां भैड़िया कम्मां विच लगे, झूठियां गवाहियां आदिक देण विच तुरे फिरदे रहिंदे आ, ते कहिंदे असीं सच बोलदे हाँ, ते इस प्रकार देंदे झूठी गवाही आ, उह वी वड्डी लै के लालच हुंदा ना पिछे। ते महाराज ने कहा लै के वड्डी देन गवाह उगाही, दुरमत का फल दुरमत का गल फाहा है। एक खोटी मत दा गल विच फाहा पिया, वड्डी लै के ते गवाहियां दिंदे आ। अणगिणती ऐसे कूड़ियार झूठ वाले कूड़े पुरख टेढ़ियां जूनां विच फिरदे रहिंदे आ। असंख कूड़ियार कूड़े फिराहे, कूड़े वकारां विच फिरदे रहिंदे हन। अणगिणती झूठ बोलण वाले झूठे पुरशां नाल फिरदे रहिंदे आ। झूठिआं नूं झूठा ही पसंद आउंदे, जिहड़े कोई आप रज के झूठ बोलदे आ, ते जिहड़ा कोई झूठ बोलदा बहुत ज़्यादा उहनूं उहदी दोस्ती पसंद हुंदी आ। ते इउं झूठ बोलण दे बराबर कोई पाप नहीं हुंदा। झूठ मारे जिहड़ा ना जिहड़ा झूठ खाणी ते झूठ बोलणा इह वड्डे पाप आ। महाराज ने कहा बोलीए सच धर्म झूठ ना बोलीए, जो गुर दसे वाट मुरीदां जोलीए। ये ओ मुले दी घर वाली झूठ बोलिया है ना गुरु नानक साहब जी महाराज नू, ते किधर गया है मुला, फिर जूना च भटक गया है। जे मरे नू लाया ही महाराज दे कोल, ते फिर गुरु साहब ने बख्श लिया, कहा चलो हुण भटक लैण दो, झूठ बोलिया वा, ते पर जे मरे नू लाए हो तो फिर बख्श दांगे हुण। असंख कूड़ियार कूड़े फिराहे, ऐसे असंखी अणगिणती हन जिहड़े झूठे लोग झूठियां नाल ही फिरदे रहिंदे आ। झूठे लोग जूनियां च फिरदे रहिंदे आ, टेढ़ियां जूनां च पै के भटकदे रहिंदे आ। बहुत ज़्यादा झूठ, एक झूठ छुपाउण लई 100 झूठ होर बोलना पैंदा, ते सच बोल दांगे उसे वेले ही चित हौला हो जाता। सच च बहुत शक्ति है, झूठ च कोई शक्ति नहीं हैगी। झूठ ते सच दा वी प्रकरण है, ते पर इत्थे सिर्फ मैं हिंट दे दिना, कई वारी झूठ तो भी सेध मिलदी है, पर झूठ हो जिहदे नाल सच दा प्रकाश हुंदा होवे उहदे लई प्रमाण बहुत है। ते जिहदे नाल जिहदे जिस सच बोलण करके धर्म दा नुकसान हो रहा है, किसी दा गल वड्डिया जा रहा, किसी दे तुसीं जे जीव दी इस तरह की हालत है, अपने आप का बचा करना है, तो फिर इन्हें झूठ बोल देना है। जो किसी को सजा होनी है तो हम मैं सच बोलना, मैं नहीं कदे झूठ बोलिया, उदों इन्हें जाके उत्थे सच बोलना कि अगले का फाह लगे उन्होंने तो मरे। इस तरह जीव का सुभा है। तो ये आप फिर प्रकरण रख लें, क्योंकि अज समाप्ति करिए, हुण टाइम अपना हो रहा, तो आप पौड़ी जी संपूर्ण कर लीए। असंख मलेश मल भख खाहे, महाराज कहिंदे भाई असंखी अणगिणती हन जो पराया हक रूप मल मैल जिहड़ी आ भखदे आ, भाव खाण वाले खाते हैं, वह मलेश हन। मैली इच्छा रखण वाला अंदर उन्हूं मलेश कहा है। हक पराया नानका उस सूअर उस गाय, मल इच्छती मैल की इच्छा करने वाला जिन्हां दे अंदर मैली वाशना रूपी इच्छा है। तो इस प्रकार सच्चे पातशाह जी महाराज ने वो तुरकां नूं जिहड़ा मलेश शब्द वरत्या उदा, तो वो वरत्या इस करके क्योंकि हिंदुआं दीआं बहु बेटियां खो के लै जांदे सी, इस करके महाराज सच्चे पातशाह जी ने वाक कहे आ। ते मलेश उदा मैली इच्छा वाले नूं कहा जांदा, मलेश पापी पचिया भया निरास। इस तरह सच्चे पातशाह जी महाराज ने कहा कि अणगिणती ऐसे हन जिहड़ी मैली इच्छा करन वाले, ते वो जिहड़ा है मल भख खाहे, जिहड़े आ मैल दा ही भखण करदे आ, भाव निंदा रूपी मैल दा भखण करदे आ। जिवें गुरु हरगोबिंद साहब जी महाराज नूं वो ब्राह्मण ने मैली इच्छा सी ना उहदी, ते वो सीगा ते ब्राह्मण पर कम उहदे चंडाल जाति वाले सी। इस प्रकार वो चंदू ने झूठा आनंद ने ये सारे चंडालां दी गिणती जी आ। हाँ जी, जिमें चंदू ने महाराज साहब नाल वैर कमाया,
फिर झूठा नंद ने गुरु साहब दे साहबजादियां नूं जिहड़ा सी ओह सप्प दे बच्चे कहा। इस प्रकार चंडालां दी गिणती है सारियां दी। रावण भी मूर्ख, भबीखण भगत होए, हरणाक्ष दुष्ट, दैंत प्रहलाद, ये इस प्रकार ये समझना कि रावण जिहड़ा सी उहनूं एडे विद्वान नूं मूर्ख कहा, भबीखण जी उहदे भरा सीगे ते उह भगत होए आ, ते हरणाक्ष जिहड़ा दुष्ट सीगा दैंत, ते प्रहलाद जी भगत होए आ, इहनां नूं इहनां नामां करके जाणिया जांदा है। जिहड़ा कोई साध कर्म करदा है उह उहदा नाम जिवें महाराज कहा, साध कर्म जो पुरख कमावै नाम देवता जगत कहावै, को किरत कर्म जे जग मैं करही नाम असुर तिन को सब धरही, उहनां दे नाम दैंत पै जांदे आ। असंखी मलेश ऐसे हन जिहड़े मल पख खाहे, इस प्रकार निंदा रूपी मैल दा भखण करदे आ, खांदे हन। इस प्रकार सच्चे पातशाह जी महाराज दस्सिया कि भाई जिहड़े आ इहो जिहे अणगिणती आ जिहड़े घोर मंत्री हुंदे आ, अपनी मैल आप भख जांदे आ, गंदगी आदिक ओह फटे ते पै के इस प्रकार घोर मंत्र आदिक जपदे आ ते अपनी विष्ठा आप खांदे आ, इहो जिहे वी अणगिणती हन, ओह घोर मंत्री उहनां नूं कहिंदे आ। ते इस प्रकार कई जिहड़े आ ਉਹ ਇਹੋ ਜਿਹਾ ਭੋਜਨ ਖਾਂਦੇ ਆ, ਜਿਸ ਤਰ੍ਹਾਂ ਜਿਹੜੇ ਟੇਢੀਆਂ ਜੂਨਾਂ ਵਾਲੇ ਜਾਨਵਰ ਆ, ਕਈ ਸੀਆ ਫੂਡ ਕਹਿ ਕੇ ਉਹਨਾਂ ਨੂੰ ਹੀ ਖਾਈ ਜਾਂਦੇ ਆ, ਅਤੇ ਕਿੰਨੀ ਬਦਬੋ ਵਾਲੇ ਕਈ ਜਾਨਵਰ ਹੁੰਦੇ ਆ, ਸੱਪ ਹੈ, ਚੂਹਾ ਹੈ, ਕੁੱਤਾ ਹੈ, ਇਹ ਤਾਂ ਵੀ ਕਈਆਂ ਦੇਸ਼ਾਂ 'ਚ ਖਾਈ ਜਾਂਦੇ ਆ। ਮਹਾਰਾਜ ਕਹਿੰਦੇ ਅਸੰਖ ਅਣਗਿਣਤੀ ਹੈ ਇਹੋ ਜਿਹੜੇ ਮੈਲੀ ਇੱਛਾ ਵਾਲੇ, ਅਤੇ ਉਹ ਆਪਣੀ ਮੈਲੇ ਭੋਜਨ ਨੂੰ ਮਹਾਰਾਜ ਕਹਿੰਦੇ ਭਾਈ ਭਖਦੇ ਆ, ਭਾਵ ਇਸ ਪ੍ਰਕਾਰ ਉਹਦਾ ਭਖਣ ਕਰਦੇ ਆ, ਖਾਂਦੇ ਹਨ। ਇਉਂ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੀ ਵੀ ਭਾਈ ਗਿਣਤੀ ਜਿਹੜੀ ਆ ਉਹ ਨਹੀਂ ਆਉਂਦੀ। ਅਸੰਖ ਨਿੰਦਕ ਸਿਰ ਕਰੇ ਭਾਰ, ਅਣਗਿਣਤੀ ਐਸੇ ਨਿੰਦਕ ਪੁਰਖ ਹਨ ਜੋ ਹਰ ਵਕਤ ਸਿਰ ਦੇ ਉੱਤੇ ਨਿੰਦਿਆ ਦਾ ਭਾਰ ਹੀ ਚੁੱਕੀ ਰੱਖਦੇ, ਹਰ ਵੇਲੇ ਜਦੋਂ ਪੁੱਛੋ ਨਿੰਦਾ ਹੀ ਕਰਨੀ, ਨਿੰਦਾ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਆਉਂਦੀ। ਮਹਾਰਾਜ ਆਖਿਆ ਚੋਰ ਜਾਰ ਜੁਆਰ ਤੇ ਬੁਰਾ, ਚੋਰ ਨਾਲੋਂ ਵੀ ਯਾਰੀ ਕਰਨ ਵਾਲਾ ਜਿਹੜਾ ਵਿਭਚਾਰ ਕਰਦਾ, ਜੂਆ ਖੇਡਣ ਨਾਲੋਂ ਵੀ ਬੁਰਾ ਵਾ ਉਹ, ਅਣਹੁੰਦਾ ਭਾਰ ਨਿੰਦਕ ਸੇ ਧਰਾ। ਇਉਂ ਚੋਰਾਂ ਯਾਰਾਂ ਜੂਏ ਬਾਜਾਂ ਤੋਂ ਵੀ ਨਿੰਦਕ ਬੁਰੇ ਹਨ, ਅਣਹੋਇਆ ਪਾਪ ਉਹਨਾਂ ਦੇ ਭਾਰ ਜਿਹੜਾ ਸਿਰ ਦੇ ਉੱਤੇ ਇਹ ਚੱਕਿਆ ਜਾਂਦਾ, ਜਿੰਨਾ ਪਾਪ ਕਿਸੇ ਦਾ ਹੁੰਦਾ ਸਾਰਾ ਉਹ ਨਿੰਦਕ ਦੇ ਸਿਰ ਤੇ ਚੜ੍ਹ ਜਾਂਦਾ ਆ ਕੇ। ਇਸ ਕਰਕੇ ਮਹਾਰਾਜ ਕਹਿੰਦਾ ਨਿੰਦਾ ਭਲੀ ਕਿਸੇ ਕੀ, ਨਾ ਹੀ ਮਨਮੁਖ ਮੁਗਧ ਕਰਨ, ਮੋਹ ਕਾਲੇ ਤਿੰਨ ਨਿੰਦਕਾਂ ਨਰਕੇ ਘੋਰ ਪਵਾਨੇ, ਮਹਾਰਾਜ ਸਾਹਿਬ ਜੀ ਸ਼ਬਦ ਕਹੇ ਆ। ਤੋ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਅਸੰਖ ਅਣਗਿਣਤੀ ਹਨ ਨਿੰਦਕ ਇਹੋ ਜਿਹੇ ਜਿਹੜੇ ਨਿੰਦਾ ਕਰਦੇ ਅਤੇ ਸਿਰ 'ਤੇ ਭਾਰ ਚੜ੍ਹਦਾ, ਉਹਨਾਂ ਦੇ ਦੂਜਿਆਂ ਦੇ ਪਾਪਾਂ ਨੂੰ ਆਪਣੇ ਸਿਰ ਦੇ ਉੱਤੇ ਲੈ ਲੈਂਦੇ ਆ। ਨਾਨਕ ਨੀਚ ਕਹਿ ਵਿਚਾਰ, ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ ਇਹ ਨੀਚ ਪੁਰਖਾਂ ਦਾ ਵਿਚਾਰ ਕਿਹਾ, ਤਾਮਸੀ ਸ੍ਰਿਸ਼ਟੀ ਜੋ ਨੀਵੇਂ ਕੰਮਾਂ ਨੂੰ ਕਰਨ ਵਾਲੇ, ਭੈੜੇ ਕੰਮਾਂ ਨੂੰ ਕਰਨ ਵਾਲੇ ਹਨ, ਉਹਨਾਂ ਦਾ ਵਿਚਾਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿਹਾ। ਕਿਉਂ ਗਰੀਬ ਨਿਵਾਸ ਸੱਚੇ ਪਾਤਸ਼ਾਹ ਮਹਾਰਾਜ ਨੂੰ ਜਿਹੜੇ ਆ ਉਹ ਸਿੱਧਾਂ ਨੇ ਬੇਨਤੀ ਕਰਨ 'ਤੇ ਮਹਾਰਾਜ ਸਾਹਿਬ ਜੀ ਨੇ ਸਾਰਾ ਜਿਹੜਾ ਸਿੱਧਾਂ ਨੂੰ ਇਹ ਜਿਹੜੀ ਆ ਤਮੋ ਗੁਣੀ ਸ੍ਰਿਸ਼ਟੀ ਜਿਹੜੀ ਹੈ ਉਹ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਦੱਸੀ ਹੈ। ਇਉਂ ਸਤਿਗੁਰੂ ਜੀ ਫਿਰ ਪੌੜੀ ਦੀ ਸਮਾਪਤੀ ਕਰਦੇ ਹੋਏ ਕਹਿੰਦੇ ਵਾਰਿਆ ਨਾ ਜਾਵਾ ਏਕ ਵਾਰ। ਸਤਿਗੁਰੂ ਜੀ ਕਹਿੰਦੇ ਭਾਈ ਇੱਕ ਵਾਰ ਨਹੀਂ, ਅਸੀਂ ਕਰੋੜਾਂ ਵਾਰ ਪਰਮੇਸ਼ਰ ਤੋਂ ਵਾਰ ਨੇ, ਬਲਹਾਰ ਨੇ, ਕੁਰਬਾਨ ਜਾਂਦੇ ਹਾਂ, ਅਤੇ ਪ੍ਰਕਰਨ ਮੁਤਾਬਕ ਜੇ ਲਾਈਏ। ਸਿੱਧ ਕਹਿਣ ਲੱਗੇ ਹੈ ਸਤਿਗੁਰੂ ਜੀ ਤੁਸੀਂ ਉਹਨਾਂ ਨੂੰ ਰੋਕ ਜਿਹੜੀ ਆ ਉਹ ਉਹਨਾਂ ਨੂੰ ਰੋਕ ਲਾਓ, ਭਾਵ ਜਿਹੜੇ ਇਹ ਤਮੋ ਗੁਣੀ ਸ੍ਰਿਸ਼ਟੀ ਹੈ। ਸਤਿਗੁਰੂ ਜੀ ਕਹਿੰਦੇ ਵਾਰਿਆ ਨਾ ਜਾਵਾ ਏਕ ਵਾਰ, ਹੈ ਭਾਈ ਅਸੀਂ ਤਾਂ ਇੱਕ ਵਾਰੀ ਨਹੀਂ ਵਾਰਿਆ ਵਰਜਣਾ, ਪਰ ਨਾ ਜਾਵਾਂ ਨਹੀਂ ਜਾਂਦੇ, ਕਿਉਂਕਿ ਉਹ ਕਹੇ ਤੋਂ ਇੱਕ ਵਾਰ ਵੀ ਨਹੀਂ ਰੁਕਦੇ, ਸਾਗਤ ਪੁਰਖ ਕਹਿਆਂ ਆਖੇ ਲੱਗਦੇ ਨਹੀਂ। ਸਮਝਣਾ ਵਾਰਿਆ ਨਾ ਜਾਵਾ ਏਕ ਵਾਰ, ਇੱਕ ਵਾਰੀ ਵੀ ਕਹਿਣ ਤੋਂ ਵਾਰਿਆ ਨਹੀਂ ਜਾਂਦੇ, ਭਾਵ ਵਰਜੇ ਨਹੀਂ ਜਾਂਦੇ, ਹਾੜਦੇ ਨਹੀਂ ਉਹ। ਛਾੜ ਕੁਚਰਚਾ ਆਣ ਨਾ ਜਾਣੇ, ਬ੍ਰਹਮਾ ਹੂ ਕੋ ਕਹਿਆ ਨਾ ਮਾਨੇ, ਕਿਸੇ ਬੰਦੇ ਦੇ ਆਖੇ 'ਤੇ ਲੱਗਣਾ, ਰੱਬ ਦੇ ਆਖੇ ਨਹੀਂ ਲੱਗਦੇ। ਰਹਿਣ ਨਾ, ਇਸ ਪ੍ਰਕਾਰ ਉਹਨਾਂ ਦਾ ਉਹਨਾਂ ਦੀ ਹਾਲਤ ਇਸ ਪ੍ਰਕਾਰ ਹੈ ਕਿ ਜਦੋਂ ਵੀ ਬੋਲਦੇ ਆ ਉਹ ਝੂਠ ਬੋਲਦੇ ਆ, ਪਾਪ ਕਰਮ ਕਰਦੇ ਆ, ਅਤੇ ਕਿਸੇ ਦੇ ਹਟਾਇਆ ਹਟਦੇ ਨਹੀਂ। ਮਹਾਰਾਜ ਕਹਿੰਦੇ ਇੱਕ ਵਾਰੀ ਨਹੀਂ, ਕਈ ਵਾਰ ਕਹਿਣ ਤੋਂ ਵੀ ਉਹ ਜਿਹੜੇ ਆ ਨਾ ਆਖੇ ਨਹੀਂ ਲੱਗਦੇ ਹਨ। ਜੋ ਤੁਧ ਭਾਵ ਹੈ ਸਾਈ ਭਲੀ ਕਾਰ,
ਜੋ ਪਰਮੇਸ਼ੁਰ ਤੈਨੂੰ ਪਾਉਂਦੀ ਹੈ ਉਹ ਸਭ ਤੋਂ ਭਲੀ ਸ੍ਰੇਸ਼ਟ ਹੈ ਓਕਾਰ। ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਪਰਮੇਸ਼ੁਰ ਤਿੰਨਾਂ ਕਾਲਾਂ ਵਿੱਚ ਸਦਾ ਸਲਾਮਤ ਸਥਿਤ ਰਹਿਣ ਵਾਲਾ ਮਾਇਕੀ ਆਕਾਰਾਂ ਤੋਂ ਰਹਿਤ ਹੈ, ਇਹ ਗੁਰਮੁਖਾਂ ਨੇ ਨਿਸ਼ਚਾ ਕੀਤਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਜਿਹੜੀ ਤਮੋਗਣੀ ਸ੍ਰਿਸ਼ਟੀ ਹੈ ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਵਰਣਨ ਕੀਤੀ ਹੈ। ਅੱਜ ਇੱਕ ਦੋ ਮਿੰਟ ਜਿਹੜੇ ਆ ਉਹ ਉੱਪਰ ਲੱਗ ਗਏ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਸਿੱਧਾਂ ਦੇ ਬੇਨਤੀ ਕਰਨ ਤੋਂ ਤਮੋਗਣੀ ਸ੍ਰਿਸ਼ਟੀ ਦਾ ਜੋ ਹੈ ਉਹ ਵਰਣਨ ਕੀਤਾ ਹੈ। ਅਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਿਵੇਂ ਅੱਗੇ ਹੁਣ ਮਹਾਰਾਜ ਜੀ ਹੁਣ ਰਾਜਸੀ ਸ੍ਰਿਸ਼ਟੀ ਦੱਸਣਗੇ। ਸਤਿਗੁਰੂ ਜੀ ਨੇ ਜਿਹੜਾ ਹੈ ਸਾਂਤਕੀ ਸ੍ਰਿਸ਼ਟੀ ਦੱਸੀ ਹੈ, ਹੁਣ ਤਾਮਸੀ ਸ੍ਰਿਸ਼ਟੀ ਦੱਸੀ ਹੈ, ਅਤੇ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਗਰੀਬ ਨਿਵਾਜ ਜਿਵੇਂ ਰਾਜਸੀ ਸ੍ਰਿਸ਼ਟੀ ਦੱਸਣਗੇ 19ਵੀਂ ਪੌੜੀ ਦੇ ਅੰਦਰ, ਉਹ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਮਾਫ਼ੀ ਦੇਣੀ, ਅੱਗੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਸਮਰੱਥ ਬਖਸ਼ਣੀ, ਗਰੀਬ ਨਿਵਾਜ ਸਤਿਗੁਰੂ ਜੀ ਰਹਿਮਤ ਕਰਨ। ਦੋ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ। ਜੋ ਤੁਧ ਭਾਵੈ ਸਾਈ ਭਜੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।